ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਦੋਸਤੋ, ਤੁਹਾਡੀ ਡਿਮਾਂਡ ਤੇ ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਕਿ ਕੁਝ ਅਜਿਹੀਆਂ ਗੱਲਾਂ ਵੀ, ਅਜਿਹੀਆਂ ਬਾਤਾਂ ਵੀ ਤੁਹਾਡੇ ਨਾਲ ਪਾ ਲਈਆਂ ਜਾਣ ਜਿਹੜੀਆਂ ਸਾਡੀ ਜ਼ਿੰਦਗੀ ਦੇ ਨਾਲ ਜੁੜੀਆਂ ਹੁੰਦੀਆਂ ਨੇ, ਖਾਸ ਕਰਕੇ ਸਾਡੀ ਸਿਹਤ ਦੇ ਨਾਲ ਜੁੜੀਆਂ ਹੁੰਦੀਆਂ ਨੇ। ਅਸੀਂ ਅਕਸਰ ਨਵੀਂ ਜ਼ਿੰਦਗੀ ਨੂੰ ਅਪਣਾ ਰਹੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੋ ਰਹੀਆਂ ਨੇ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਨਾ ਚਾਹੁੰਦੇ ਹੋਏ ਵੀ ਸਾਡੇ ਲਈ ਮੁਸ਼ਕਲ ਦਾ ਸਬੱਬ ਬਣ ਜਾਂਦੀਆਂ ਨੇ। ਸਾਡੀ ਸਿਹਤ ਦੇ ਨਾਲ ਕਈ ਚੀਜ਼ਾਂ ਬਹੁਤ ਕਨੈਕਟ ਕਰਦੀਆਂ ਹੁੰਦੀਆਂ ਨੇ, ਜੁੜੀਆਂ ਹੁੰਦੀਆਂ ਨੇ, ਅਤੇ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਤਬਦੀਲੀ ਆਈ ਆ ਉਹਦੇ ਨਾਲ ਇਹ ਬਿਮਾਰੀਆਂ ਦਾ ਘਰ ਵੀ ਬਣ ਜਾਂਦੀਆਂ ਨੇ। ਤਾਂ ਇਹਨਾਂ ਨੂੰ ਕਿਵੇਂ ਠੀਕ ਕੀਤਾ ਜਾਵੇ? ਕਈ ਵਾਰੀ ਲੋਕ ਆਸਾਨ ਰਾਹ ਲੱਭ ਲੈਂਦੇ ਨੇ, ਉਹਨੂੰ ਕਹਿੰਦੇ ਨੇ ਐਲੋਪੈਥੀ, ਅਤੇ ਉਹਦੇ ਵਿੱਚ ਇਹ ਹੁੰਦਾ ਕਿ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਵੀ ਹੋ ਜਾਂਦਾ, ਕਿਉਂਕਿ ਇੱਕ ਬਿਮਾਰੀ ਦਾ ਇਲਾਜ ਹੁੰਦਾ ਅਤੇ ਦੂਜੀ ਨਾਲ ਉਹ ਨੁਕਸਾਨ ਵੀ ਕਰਦੀ ਹੈ। ਅੱਜ ਅਸੀਂ ਆਯੁਰਵੇਦ ਦੀ ਗੱਲ ਕਰਨੀ ਹੈ। ਇਹ ਆਯੁਰਵੇਦ ਸਾਡੇ ਲਈ ਕਿਉਂ ਜ਼ਰੂਰੀ ਹੈਗਾ, ਇਹਦੀ ਵੀ ਗੱਲ ਕਰਾਂਗੇ। ਇਸ ਦੇ ਨਾਲ ਕੀ ਖਾਸ ਚੀਜ਼ਾਂ ਜੁੜੀਆਂ ਹੋਈਆਂ ਨੇ, ਇਹਦੀ ਜੇ ਅਸੀਂ ਜੜ੍ਹ ਦੀ ਗੱਲ ਕਰੀਏ, ਆਯੁਰਵੇਦ ਕਿਉਂ ਜ਼ਰੂਰੀ ਹੈ, ਕਿੱਥੋਂ ਇਹਦੀ ਜੜ੍ਹ ਲੱਗੀ, ਕਿਉਂ ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਦੇ ਇਲਾਜ ਜਿਹੜੇ ਆ ਬੜੇ ਆਸਾਨ ਢੰਗ ਨਾਲ ਹੋ ਸਕਦੇ ਨੇ। ਬਸ ਗੱਲ ਇਹ ਹੁੰਦੀ ਹੈ ਕਿ ਥੋੜ੍ਹਾ ਸਮਾਂ ਚਾਹੀਦਾ ਹੁੰਦਾ। ਅੱਜ ਉਸ ਮੁਤਲਕ ਗੱਲਬਾਤ ਕਰਨੀ ਹੈ। ਤਮਾਮ ਮਸਲੇ 'ਤੇ ਗੱਲਬਾਤ ਲਈ ਸਾਡੇ ਨਾਲ ਉਚੇਚੇ ਤੌਰ 'ਤੇ, ਕਿਉਂਕਿ ਵੱਖ-ਵੱਖ ਸ਼ਖਸੀਅਤਾਂ ਅਸੀਂ ਤੁਹਾਡੇ ਰੂਬਰੂ ਕਰਦੇ ਹੁੰਦੇ ਹਾਂ। ਅੱਜ ਸਾਡੇ ਨਾਲ ਡਾਕਟਰ ਵਿਕਰਮ ਚੌਹਾਨ ਹੋਣਗੇ। ਗੱਲਬਾਤ ਕਰਾਂਗੇ, ਸਮਝਾਂਗੇ ਉਹਨਾਂ ਦੇ ਨਜ਼ਰੀਏ ਤੋਂ, ਕਿਉਂਕਿ MD ਆਯੁਰਵੇਦਾ ਨੇ ਬਹੁਤ ਸਾਰੀ ਲੰਮੇ ਸਮੇਂ ਤੋਂ ਪ੍ਰੈਕਟਿਸ ਕਰਦੇ ਆ ਰਹੇ ਨੇ, ਅਤੇ ਖਾਸ ਕਰਕੇ ਆਯੁਰਵੇਦ ਨੂੰ ਸਿਰਫ ਭਾਰਤ ਦੇ ਵਿੱਚ ਨਹੀਂ, ਵੱਖ-ਵੱਖ ਮੁਲਕਾਂ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਅਤੇ ਉੱਥੇ ਲੋਕ ਵੀ ਭਰੋਸਾ ਕਰ ਰਹੇ ਨੇ। ਭਰੋਸਾ ਕਿਉਂ ਕਰ ਰਹੇ ਨੇ ਉਹ ਵੀ ਸਮਝਾਂਗੇ, ਅਤੇ ਨਾਲ ਦੀ ਨਾਲ ਇਹ ਵੀ ਸਮਝਾਂਗੇ ਕਿ ਆਯੁਰਵੇਦ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਅਹਿਮੀਅਤ ਰੱਖਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਵੈਰੀ ਮਚ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਇੱਕ ਜ਼ਿਕਰ ਕੀਤਾ ਕਿ ਆਯੁਰਵੇਦ ਜਿਹੜਾ ਹੈਗਾ ਉਹਦੀ ਅਹਿਮੀਅਤ ਕਿਉਂ ਹੈਗੀ ਸਾਡੀ ਜ਼ਿੰਦਗੀ ਦੇ ਵਿੱਚ, ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਆਯੁਰਵੇਦ ਕਿਉਂ ਜ਼ਰੂਰੀ ਹੈ ਤੁਹਾਡੇ ਹਿਸਾਬ ਨਾਲ, ਜਦ ਕਿ ਅੱਜ ਕੱਲ੍ਹ ਲੋਕ ਬੜਾ ਆਸਾਨ ਰਾਹ ਲੱਭਦੇ ਨੇ, ਐਲੋਪੈਥੀ ਦੇ ਨਾਲ ਕਹਿੰਦੇ ਕਿ ਬੜੀ ਛੇਤੀ ਰਿਜ਼ਲਟ ਮਿਲ ਜਾਂਦੇ ਨੇ, ਤੁਸੀਂ ਫਿਰ ਵੀ ਆਯੁਰਵੇਦ ਦੇ ਨਾਲ ਜੁੜੇ ਹੋਏ ਹੋ, ਇਹਦਾ ਸਭ ਤੋਂ ਮੇਜਰ ਕਾਰਨ ਕੀ ਹੈ ਤੁਹਾਡੇ ਹਿਸਾਬ ਨਾਲ? ਦੇਖੋ ਜੀ, ਆਯੁਰਵੇਦ ਜਿਹੜਾ ਹੈਗਾ ਆਪਣੇ ਦੇਸ਼, ਜਿਹੜਾ ਇੰਡੀਆ ਦੇਸ਼ ਹੈ, ਉਹਦੀ ਧਰੋਹਰ ਹੈ ਜੀ। ਠੀਕ ਹੈ ਨਾ। ਆਯੁਰਵੇਦ ਦੋ ਸ਼ਬਦਾਂ ਨਾਲ ਮਿਲਿਆ, ਆਯੁਰ ਔਰ ਵੇਦ। ਆਯੂ ਮਤਲਬ ਜੀਵਨ, ਵੇਦ ਮਤਲਬ ਨੌਲੇਜ। ਸੋ ਜੀਵਨ ਦਾ ਗਿਆਨ ਜਿਹੜਾ ਵੇਦ ਸਾਨੂੰ ਦਿੰਦਾ ਉਹ ਹੈ ਆਯੁਰਵੇਦ। ਤੇ ਹਜ਼ਾਰਾਂ ਸਾਲਾਂ ਤੋਂ ਜਦੋਂ ਇਹ ਸ੍ਰਿਸ਼ਟੀ ਪੈਦਾ ਹੋਈ, ਉਦੋਂ ਹੀ ਜਿਹੜੇ ਰਿਸ਼ੀ ਮੁਨੀ ਸੀ ਉਹਨਾਂ ਨੇ ਆਬਜ਼ਰਵ ਕੀਤਾ ਕਿ ਨੇਚਰ 'ਚ ਐਸੀਆਂ ਕਿਹੜੀਆਂ ਚੀਜ਼ਾਂ ਨੇ ਜਿਹਦੇ ਨਾਲ ਅਸੀਂ ਠੀਕ ਰਹਿ ਸਕਦੇ ਹਾਂ, ਤੰਦਰੁਸਤ ਰਹਿ ਸਕਦੇ ਹਾਂ, ਔਰ ਸਾਡਾ ਜਿਹੜਾ ਸ੍ਰਿਸ਼ਟੀ ਨਾਲ ਕੀ ਰਿਲੇਸ਼ਨ ਹੈ, ਕਿਹੜੀਆਂ ਚੀਜ਼ਾਂ ਸਾਨੂੰ ਇਫੈਕਟ ਕਰਦੀਆਂ ਨੇ, ਜਿੱਦਾਂ ਸੂਰਜ, ਚਾਂਦ, ਸਿਤਾਰੇ, ਜਿਹੜਾ ਮੌਸਮ ਦਾ ਚੇਂਜ ਹੁੰਦਾ ਉਹ ਮੌਸਮ ਚੇਂਜ ਕਰਕੇ ਸਾਡੀ ਸਿਹਤ 'ਤੇ ਕੀ ਅਸਰ ਹੁੰਦਾ, ਕਿਹੜੀ ਜੜੀ ਬੂਟੀ ਖਾ ਕੇ ਸਾਡੀ ਸਿਹਤ 'ਤੇ ਕੀ ਅਸਰ ਹੁੰਦਾ, ਇਸ ਤਰੀਕੇ ਨਾਲ, ਔਰ ਯੋਗਾ ਪ੍ਰਾਣਾਯਾਮ ਕਰਕੇ ਸਾਡੀ ਸਿਹਤ 'ਤੇ ਕੀ ਅਸਰ ਹੁੰਦਾ। ਤਾਂ ਇਹ ਉਹਨਾਂ ਨੇ ਜਦੋਂ ਕਾਢਾਂ ਕੱਢੀਆਂ ਅਤੇ ਔਰ ਗੁਰੂ ਸ਼ਿਸ਼ਯ ਪਰੰਪਰਾ ਨਾਲ ਆਪਣੇ ਚੇਲਿਆਂ ਨੂੰ ਇਹ ਗਿਆਨ ਦੇਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਉਹ ਲਿਖਤੀ ਰੂਪ 'ਚ ਆ ਗਿਆ, ਅਤੇ ਉਹ ਆਯੁਰਵੇਦ ਦੀਆਂ ਜਿਹੜੀਆਂ ਸੰਹਿਤਾਵਾਂ ਲਿਖੀਆਂ ਗਈਆਂ, ਤਾਂ ਉਹ ਆਯੁਰਵੇਦ ਅਸੀਂ ਪੜ੍ਹਦੇ ਹਾਂ ਇੰਡੀਆ ਦੇ ਵਿੱਚ, ਔਰ ਉਹ ਆਯੁਰਵੇਦ ਮੈਂ ਵੀ ਪੜ੍ਹਿਆ, ਮੈਂ MD ਕੀਤੀ, ਤਾਂ ਮੈਨੂੰ ਤਾਂ ਬਹੁਤ, ਜਿਹਨੂੰ ਕਹਿੰਦਾ, ਜੀਵਨ ਦਾ ਆਨੰਦ ਆ ਗਿਆ, ਔਰ ਮੈਂ ਚਾਹੁੰਦਾ ਕਿ ਇਹ ਆਨੰਦ ਮੈਂ ਸਾਰੀ ਦੁਨੀਆ ਨੂੰ ਦੇਵਾਂ। ਇਸੇ ਕਰਕੇ ਮੈਂ ਕਰੀਬ 25 ਸਾਲ ਪਹਿਲਾਂ ਇੱਕ ਪਲੈਨਟ ਆਯੁਰਵੇਦ ਦਾ ਨਾਮ ਦੀ ਸੰਸਥਾ ਬਣਾਈ ਜੀ, ਅਤੇ ਪੂਰੇ ਪਲੈਨਟ 'ਤੇ ਮੈਂ ਚਾਹੁੰਦਾ ਸੀ ਪੂਰੇ ਇਹ ਆਯੁਰਵੇਦ ਨੂੰ ਪਹੁੰਚਾਵਾਂ। ਜਾਣੀ ਕਿ ਇਹ ਸੋਚ ਸੀ ਪਹਿਲਾਂ ਹੀ ਕਿ ਪੂਰੇ ਪਲੈਨਟ 'ਤੇ ਇਸ ਚੀਜ਼ ਨੂੰ ਲੈ ਕੇ ਜਾਣਾ। ਬਿਲਕੁਲ ਜੀ, ਮੈਨੂੰ ਆਨੰਦ ਆ ਰਿਹਾ ਸੀ। ਮੈਂ ਪੇਸ਼ੈਂਟ ਦੇਖ ਰਿਹਾ ਸੀ ਜਦੋਂ ਮੈਂ MD ਕੀਤੀ, ਤਾਂ ਮੈਂ ਦੇਖਿਆ ਪੇਸ਼ੈਂਟ ਤਾਂ ਜੜ੍ਹ ਤੋਂ ਹੀ ਠੀਕ ਹੋ ਰਹੇ ਨੇ। ਕਿਸੇ ਦਾ ਅਸਥਮਾ ਸੀ, ਉਹ ਜੜ੍ਹ ਤੋਂ ਠੀਕ ਹੋ ਗਿਆ, ਕਿਸੇ ਦੀ ਹੋਰ ਸਕਿਨ ਦੀ ਸੋਰੀਆਸਿਸ ਸੀਗੀ, ਉਹ ਜੜ੍ਹ ਤੋਂ ਠੀਕ ਹੋ ਗਈ, ਅਤੇ ਬੜੀਆਂ ਬੇਸਿਕ ਚੀਜ਼ਾਂ ਨਾਲ, ਨਿੰਮ ਨਾਲ ਹੀ ਸਕਿਨ ਠੀਕ ਹੋ ਰਹੀ ਹੈ, ਮਜੀਠ ਨਾਲ ਸਕਿਨ ਠੀਕ ਹੋ ਰਹੀ ਹੈ, ਪੁਨਰਨਵਾ ਇੱਟ ਸਿੱਟ ਜਿਹੜਾ ਆਮ ਲੱਗਿਆ ਪੰਜਾਬ 'ਚ, ਉਹ ਇੱਟ ਸਿੱਟ ਨਾਲ ਕਿਸੇ ਦੀਆਂ ਕਿਡਨੀਆਂ ਠੀਕ ਹੋ ਰਹੀਆਂ ਨੇ। ਤਾਂ ਮੈਂ ਤਾਂ ਸੋਚਿਆ ਕਿ ਇਹ ਪੂਰੇ ਵਰਲਡ 'ਚ ਜਾਣਾ ਚਾਹੀਦਾ। ਫਿਰ ਮੈਂ ਇਹਨੂੰ ਪਲੈਨਟ ਆਯੁਰਵੇਦ ਦਾ ਆਪਣੀ ਆਰਗੇਨਾਈਜੇਸ਼ਨ ਬਣਾਈ, ਅਤੇ ਹੁਣ ਫਿਰ ਅਸੀਂ ਕਰੀਬ 35-40 ਲੋਕੇਸ਼ਨਾਂ ਪੂਰੇ ਵਰਲਡ ਵਾਈਡ, ਔਰ ਇੰਡੀਆ 'ਚ ਵੀ 35-40 ਲੋਕੇਸ਼ਨਾਂ 'ਤੇ ਅਸੀਂ ਪ੍ਰੈਜ਼ੈਂਟ ਹੈਗੇ ਆ, ਔਰ ਆਯੁਰਵੇਦ ਨਾਲ ਲੋਕਾਂ ਦੀ ਸੇਵਾ ਕਰ ਰਹੇ ਹਾਂ। ਸਰ, ਜਿਵੇਂ ਤੁਸੀਂ ਜ਼ਿਕਰ ਕੀਤਾ ਨਾ ਕਿ ਪਲੈਨਟ, ਜਾਣੀ ਕਿ ਉਹ ਸ਼ਬਦ ਹੀ ਤੁਸੀਂ ਵਰਤ ਲਿਆ ਕਿ ਪੂਰੀ ਦੁਨੀਆ 'ਤੇ ਇਸ ਚੀਜ਼ ਨੂੰ ਲੈ ਕੇ ਜਾਣਾ, ਤਾਂ ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਮੈਨੂੰ ਹੁਣ ਉਸੇ ਗੱਲ ਦੀ ਕਿਉਰਿਓਸਿਟੀ ਹੋ ਰਹੀ ਹੈ, ਭਾਰਤ ਦੇ ਵਿੱਚ ਤਾਂ ਲੋਕ ਇਸ ਚੀਜ਼ ਨੂੰ ਮੰਨਦੇ ਨੇ, ਜਦੋਂ ਅਸੀਂ ਵਿਦੇਸ਼ਾਂ ਦੀ ਧਰਤੀ 'ਤੇ ਜਾ ਕੇ ਇਸ ਚੀਜ਼ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਇੱਕ ਆਪਣੇ ਆਪ ਦੇ ਵਿੱਚ ਚੈਲੰਜ ਵੀ ਹੁੰਦਾ, ਅਤੇ ਨਾਲ ਦੀ ਨਾਲ ਚੁਣੌਤੀ ਦੇ ਨਾਲ ਨਾਲ ਇਹ ਵੀ ਹੁੰਦਾ ਕਿ ਅਸੀਂ ਲੋਕਾਂ ਨੂੰ ਦੱਸ ਵੀ ਰਹੇ ਹਾਂ ਕੋਈ ਨਵੀਂ ਚੀਜ਼ ਹੈਗੀ ਆ। ਤਾਂ ਇਹ ਭਰੋਸਾ ਬਣਾਉਣਾ ਅਤੇ ਉੱਥੇ ਲੋਕਾਂ ਦੇ ਵਿੱਚ ਵਿਚਰ ਕੇ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਤੁਸੀਂ ਦੇਖਿਆ ਕਿ ਉਹ ਉਹਨਾਂ 'ਤੇ ਅਸਰ ਵੀ ਕਰ ਰਹੀ ਹੈ, ਕਿਉਂਕਿ ਇੱਥੇ ਅਸੀਂ ਸਮਝਦੇ ਹਾਂ ਇੱਥੇ ਦੀਆਂ ਬਿਮਾਰੀਆਂ ਹੋਰ ਨੇ, ਇੱਥੇ ਦਾ ਪੌਣ ਪਾਣੀ ਹੋਰ ਹੈਗਾ, ਉੱਥੇ ਧਰਾਤਲ ਦੇ ਹਾਲਾਤ ਵੀ ਹੋਰ ਨੇ, ਇਨਵਾਇਰਮੈਂਟ ਵੀ ਚੇਂਜ ਹੈਗਾ, ਫਿਰ ਉਹ ਲੋਕਾਂ ਨੂੰ ਕਿੱਦਾਂ ਕਨੈਕਟ ਕੀਤਾ ਇਸ ਚੀਜ਼ ਨਾਲ?
ਦੇਖੋ ਉੱਥੇ ਦੇ ਲੋਕ ਜਿਹੜੇ ਨੇ ਨਾ ਉਹਨਾਂ ਦੀ ਡਾਈਟ ਅਲੱਗ ਹੈ, ਉੱਥੋਂ ਦਾ ਮੌਸਮ ਅਲੱਗ ਹੈ, ਔਰ ਉਹਨਾਂ ਦੀ ਡਾਈਟ ਹੈਗੀ ਹੈਵੀ ਜੀ, ਔਰ ਹੈਵੀ ਚੀਜ਼ੀ ਗਰੀਜ਼ੀ ਅਲਕੋਹਲ ਨਾਨ ਵੈਜ ਜ਼ਿਆਦਾ ਹਨਾ, ਬ੍ਰੈਡ ਜ਼ਿਆਦਾ ਔਰ ਡੇਅਰੀ ਪ੍ਰੋਡਕਟਸ ਜ਼ਿਆਦਾ, ਖਾਸ ਕਰਕੇ ਅਮਰੀਕਾ ਕੈਨੇਡਾ ਯੂਰਪ ਦੀ ਗੱਲ ਕਰੀਏ। ਆਪਣੇ ਇੰਡੀਆ 'ਚ ਜਿਹੜਾ ਹੈਗਾ ਮਸਾਲੇ ਜ਼ਿਆਦਾ ਤੇ ਇੱਥੇ ਤਸੀਰ ਵੀ ਲੋਕਾਂ ਦੀ ਥੋੜੀ ਜ਼ਿਆਦਾ ਗਰਮ ਹੈ ਹਨਾ, ਤੇ ਉਹ ਹਰ ਆਯੁਰਵੇਦ ਦੇ ਹਿਸਾਬ ਨਾਲ ਹਰ ਬੰਦੇ ਦੀ ਤਸੀਰ ਵੀ ਆਪਣੀ ਹੁੰਦੀ ਹੈ ਜੀ, ਤੇ ਉਸ ਤਸੀਰ ਦੇ ਹਿਸਾਬ ਨਾਲ ਉਹਨੂੰ ਦਵਾਈ ਵੀ ਦਿੱਤੀ ਜਾਂਦੀ ਹੈ। ਤੇ ਅਮਰੀਕਾ ਕੈਨੇਡਾ ਦੇ ਵਿੱਚ ਕੀ ਹੈਗਾ ਜਾਂ ਯੂਰਪ 'ਚ ਕੀ ਹੈਗਾ, ਉੱਥੇ ਮੌਸਮ ਠੰਡਾ ਹੈ, ਤਸੀਰ ਲੋਕਾਂ ਦੀ ਬਹੁਤ ਗਰਮ ਮਿਜਾਜ ਨਹੀਂ ਹੈਗਾ, ਉੱਥੇ ਈਜ਼ੀ ਗੋਇੰਗ ਹੈ ਔਰ ਆਬਾਦੀ ਵੀ ਘੱਟ ਹੈ। ਉਸ ਹਿਸਾਬ ਨਾਲ ਨਾ ਜਿਹੜੀਆਂ ਬਿਮਾਰੀਆਂ ਹੁੰਦੀਆਂ ਨਾ ਉਹ ਅਲੱਗ ਤਰ੍ਹਾਂ ਦੀਆਂ ਹੁੰਦੀਆਂ ਨੇ, ਜਿੱਦਾਂ ਕਿ ਆਟੋ ਇਮਿਊਨ ਡਿਸਆਰਡਰਸ, ਓਬੈਸਿਟੀ ਮੋਟਾਪਾ, ਫੈਟੀ ਲਿਵਰ ਹਨਾ, ਕੋਲੇਸਟ੍ਰੋਲ ਦੀ ਪ੍ਰੋਬਲਮ, ਹੈਵੀਨੈਸ, ਉਹਦੇ ਹੈਵੀਨੈਸ ਕਰਕੇ ਜੁਆਇੰਟ ਪੇਨ, ਸਰਵਾਈਕਲ, ਬੈਕ ਪੇਨ, ਇਹੋ ਜਿਹੀਆਂ ਪ੍ਰੋਬਲਮ ਜਿਹੜੀਆਂ ਨੇ ਨਾ ਆਟੋ ਇਮਿਊਨ ਡਿਸਆਰਡਰਸ। ਇੱਕ ਆਟੋ ਇਮਿਊਨ ਡਿਸਆਰਡਰ ਹੁੰਦਾ, ਬੜੀਆਂ ਡੇਂਜਰਸ ਬਿਮਾਰੀਆਂ ਨੇ ਜਿਹੜੀਆਂ ਕਿ ਮਸਾਲਿਆਂ ਦੀ ਕਮੀ ਕਰਕੇ ਹੁੰਦੀਆਂ ਨੇ। ਅਸੀਂ ਇੰਡੀਆ 'ਚ ਅਦਰਕ ਖਾਂਦੇ ਆ, ਲਸਣ ਖਾਂਦੇ ਆ, ਅਸੀਂ ਹਲਦੀ ਖਾਂਦੇ ਆ ਹਨਾ, ਜੀਰਾ, ਸੌਂਫ, ਅਜਵਾਇਣ, ਕਈ ਤਰ੍ਹਾਂ ਦੇ ਅਸੀਂ ਇਹ ਐਂਟੀਬਾਇਓਟਿਕ ਕੰਮ ਕਰਦੇ, ਕੋਈ ਐਂਟੀਸੈਪਟਿਕ ਹੋ ਜਾਂਦੀ ਹੈ, ਸਟਰੋਂਗ ਐਂਟੀਬਾਇਓਟਿਕ, ਐਂਟੀਸੈਪਟਿਕ, ਐਂਟੀ ਇਨਫੈਕਟਿਵ, ਐਂਟੀ ਹਿਸਟਾਮਿਨਿਕ, ਐਂਟੀ ਡਾਇਬਟਿਕ ਹਨਾ, ਇਹ ਐਂਟੀ ਏਜਿੰਗ, ਇਹ ਸਾਰੀਆਂ ਜੜੀਆਂ ਬੂਟੀਆਂ ਅਸੀਂ ਖਾ ਲੈਂਦੇ ਹਾਂ ਆਪਣੀ ਕਿਚਨ 'ਚ। ਪਰ ਗੋਰੇ ਜਿਹੜੇ ਨੇ ਜਾਂ ਜੋ ਯੂਰੋਪੀਅਨ ਜਿਹੜੇ ਨੇ ਜਾਂ ਉੱਥੋਂ ਦੇ ਲੋਕ ਨੇ, ਉੱਥੇ ਪੀਜ਼ਾ, ਬਰਗਰ, ਚੀਜ਼, ਮੇਯੋਨੀਜ਼, ਉਹਦੇ ਨਾਲ ਕੀ ਹੁੰਦਾ, ਉਹ ਸਾਰੇ ਸਾਡੇ ਚੈਨਲਸ ਨੇ ਨਾ ਐਨਰਜੀ ਦੇ, ਉਹ ਬਲੌਕ ਹੋ ਜਾਂਦੇ ਨੇ, ਹੈਵੀਨੈਸ ਹੋ ਜਾਂਦੀ ਹੈ। ਮਿਲਕ ਪ੍ਰੋਡਕਟਸ, ਡੇਅਰੀ ਪ੍ਰੋਡਕਟਸ ਉੱਥੇ ਕਾਫੀ ਲੈਂਦੇ ਨੇ ਹਨਾ, ਐਕਸਰਸਾਈਜ਼ ਘੱਟ ਕਰਦੇ ਨੇ, ਠੰਡ 'ਚ ਵਿੱਚ ਆਪਣੇ ਕਮਰਿਆਂ 'ਚ ਬੈਠੇ ਰਹਿੰਦੇ ਨੇ ਘਰਾਂ 'ਚ, ਤੇ ਉਹਦੇ ਕਰਕੇ ਕੀ ਹੈਵੀਨੈਸ ਹੁੰਦੀ ਹੈ, ਔਰ ਉਹਦੇ ਕਰਕੇ ਕੋਲੇਸਟ੍ਰੋਲ, ਹਾਰਟ ਦੀ ਪ੍ਰੋਬਲਮ, ਇਹ ਪ੍ਰੋਬਲਮ ਹੁੰਦੀਆਂ। ਖਾਸ ਕਰਕੇ ਹੁਣ ਸਾਡੇ ਵੀ ਬਹੁਤ ਸਾਰੇ ਲੋਕ ਜਿਹੜੇ ਆ ਵਿਦੇਸ਼ ਦਾ ਰੁਖ ਕਰ ਚੁੱਕੇ ਨੇ, ਬਿਲਕੁਲ ਜੀ, ਉਹਨਾਂ ਨੂੰ ਵੀ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਰਗਰ ਖਾਂਦੇ ਨੇ, ਵੱਡੇ ਵੱਡੇ ਬਰਗਰ ਖਾਂਦੇ ਨੇ ਹਨਾ, ਨਾਲ ਕੋਕਾ ਕੋਲਾ ਪੀਂਦੇ ਨੇ ਤੇ ਅਲਕੋਹਲ ਪੀਂਦੇ ਨੇ, ਤੇ ਉਹਦੇ ਕਰਕੇ ਨਾ ਲੀਵਰ ਜਿਹੜਾ ਉਹਦੇ ਤੇ ਜ਼ੋਰ ਪੈਂਦਾ। ਡਾਕਟਰ ਸਾਹਿਬ, ਫਿਰ ਅਸੀਂ ਮੰਨ ਲਈਏ ਕਿ ਤੁਸੀਂ ਬਾਹਰਲੇ ਗੋਰੇ ਵੀ ਅਦਰਕ, ਹਲਦੀ ਤੇ ਹੋਰ ਲਸਣ ਖਾਣ ਲਾਤੇ? ਮੈਂ ਸਾਰਿਆਂ ਨੂੰ ਖਵਾਉਣਾ ਸ਼ੁਰੂ ਕਰਤਾ, ਉਹਨਾਂ ਨੂੰ ਮੈਂ ਹੋਮ ਰੈਮਡੀਜ਼ ਦੱਸਦਾ, ਉਹਨਾਂ ਨੂੰ ਮੈਂ ਦੱਸਦਾ ਕਿ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ ਵਾਤ, ਪਿੱਤ ਔਰ ਕਫ ਤਿੰਨ ਦੋਸ਼ ਨੇ ਸਾਡੇ ਆਯੁਰਵੇਦ ਦੇ ਹਿਸਾਬ ਨਾਲ। ਜੀ ਪੂਰਾ ਜਿਹੜਾ ਯੂਨੀਵਰਸ ਹੈ ਨਾ 5 ਤੱਤਵਾਂ ਨਾਲ ਬਣਿਆ, ਪ੍ਰਿਥਵੀ, ਜਲ, ਵਾਯੂ, ਅਗਨੀ, ਆਕਾਸ਼। ਪ੍ਰਿਥਵੀ ਔਰ ਜਲ ਤੱਤਵ ਨੂੰ ਜੇ ਮਿਲਾਈਏ ਤਾਂ ਬਣਦਾ ਕਫ, ਅਗਨੀ ਤੱਤਵ ਨੂੰ ਲਈਏ ਤਾਂ ਕਹਿੰਦੇ ਨੇ ਪਿੱਤ, ਤੇ ਵਾਯੂ ਔਰ ਆਕਾਸ਼ ਤੱਤਵ ਨਾਲ ਬਣਦਾ ਵਾਯੂ। ਤੁਸੀਂ ਆਮ ਸੁਣਿਆ ਹੋਏਗਾ, ਕੋਈ ਲੋਕੀ ਆਮ ਭਾਸ਼ਾ 'ਚ ਬੋਲਦੇ ਨੇ, ਮੇਰੇ ਵਾਈ ਹੋ ਗਈ, ਵਾਈ ਹੋ ਗਈ, ਕਹਿੰਦੇ ਨੇ ਬਾਈ ਹੋ ਗਈ। ਬਾਈ ਦਾ ਕੀ ਮਤਲਬ ਹੈ? ਬਾਈ ਦਾ ਮਤਲਬ ਹੈ ਵਾਯੂ ਹੋ ਗਈ, ਵਾਯੂ ਤੱਤਵ ਜਿਹੜਾ ਵੱਧ ਗਿਆ। ਸਾਡਾ ਸਰੀਰ 5 ਤੱਤਵਾਂ ਦਾ ਬਣਿਆ, ਕਿਸੇ ਦੇ ਵਾਯੂ ਹੋ ਜਾਂਦੀ ਹੈ, ਕਿਸੇ ਦੇ ਪਿੱਤ ਨਿਕਲ ਆਉਂਦੀ ਹੈ ਹਨਾ, ਕਿਸੇ ਨੂੰ ਕਫ ਹੋ ਜਾਂਦੀ ਹੈ। ਇਹ ਕਿੱਥੋਂ ਆਈ ਸਾਡੀ ਲੈਂਗੁਏਜ? ਇਹ ਸਾਡੇ, ਅਸੀਂ ਕਿਉਂ ਬੋਲਦੇ ਆ ਏਦਾਂ? ਕਿਉਂਕਿ ਇਹ ਸਾਡੀ ਪੁਰਾਣੀ ਪ੍ਰਾਚੀਨ ਟਾਈਮ ਦੀ ਧਰੋਹਰ ਹੈ, ਸਾਨੂੰ ਇਹ ਲੈਂਗੁਏਜ ਦੇ ਵਿੱਚ ਮਿਲਿਆ, ਰਿਸ਼ੀ ਮੁਨੀਆਂ ਨੇ ਦੱਸਿਆ ਇਹ ਵਾਈ ਹੈ, ਇਹ ਪਿੱਤ ਹੈ। ਸਾਡਾ ਸਰੀਰ 5 ਤੱਤਵਾਂ ਨਾਲ ਬਣਿਆ, ਇਹ 5 ਤੱਤਵ ਜਦੋਂ ਬੈਲੈਂਸ 'ਚ ਰਹਿਣਗੇ ਫਿਰ ਤਾਂ ਠੀਕ ਹੈ, ਜੇ ਇੰਬੈਲੈਂਸ ਹੋ ਗਏ ਤੇ ਜ਼ਿਆਦਾ ਗਰਮ ਚੀਜ਼ਾਂ ਖਾਓਗੇ ਤਾਂ ਪਿੱਤ ਵਧੇਗਾ, ਤੇ ਜ਼ਿਆਦਾ ਭਾਰੀਆਂ ਚੀਜ਼ਾਂ ਖਾਓਗੇ ਤਾਂ ਕਫ ਵਧੇਗਾ, ਤੇ ਜ਼ਿਆਦਾ ਐਗਜ਼ਰਸ਼ਨ ਕਰੋਗੇ, ਐਕਸਰਸਾਈਜ਼ ਕਰੋਗੇ ਜ਼ਿਆਦਾ, ਤੇ ਜ਼ਿਆਦਾ ਲੇਟ ਨਾਈਟ ਕੰਮ ਕਰੋਗੇ, ਸੋਓਗੇ ਨਹੀਂ ਟਾਈਮ ਤੇ, ਜਾਂ ਰੁੱਖਾ ਸੁੱਖਾ ਭੋਜਨ, ਚਿਪਸ ਖਾਓਗੇ, ਬਿਸਕੁਟ ਖਾਓਗੇ, ਰਸ ਖਾਓਗੇ, ਬੇਕਰੀ ਖਾਓਗੇ, ਚੌਕਲੇਟਾਂ ਖਾਓਗੇ, ਤਾਂ ਵਾਯੂ ਵਧੇਗੀ। ਵਾਯੂ ਵੱਧ ਗਈ, ਪਿੱਤ ਪੰਗੂ, ਕਫ ਪੰਗੂ, ਪੰਗੋ ਮਲ ਦਾਤਵਾ, ਵਾਯੂ ਨਾ ਯਤਰ ਨਿਯੰਤੇ ਤਤਰ ਜੰਤੀ ਮੇਘਵਤ। ਪਿੱਤ ਜਿਹੜਾ ਪੰਗੂ ਹੈ, ਕਫ ਪੰਗੂ ਹੈ, ਔਰ ਵਾਯੂ ਜਿਹੜੀ ਆ ਉਹ ਉਹਨਾਂ ਨੂੰ ਲੈ ਕੇ ਜਾਂਦੀ ਸਾਰੇ ਪਾਸੇ, ਜਿੱਥੇ ਲੈ ਕੇ ਜਾਏਗੀ ਉੱਥੇ ਨੁਕਸਾਨ ਹੋਏਗਾ ਹਨਾ। ਤੇ ਇਦਾਂ ਹੀ ਸਰੀਰ ਦੇ ਵਿੱਚ ਜੇ ਵਾਯੂ ਵੱਧ ਗਈ, ਚਿਪਸ ਚੁਪਸ ਖਾ ਕੇ, ਕੋਰਨ ਫਲੇਕਸ ਖਾ ਕੇ, ਸੁੱਕੀਆਂ ਚੀਜ਼ਾਂ ਖਾ ਕੇ, ਤੇ ਉਹਦੇ ਨਾਲ ਕੀ ਹੋਏਗਾ, ਸਾਰੀਆਂ ਬਿਮਾਰੀਆਂ ਤੁਹਾਡੇ ਵਾਈ ਦੀਆਂ ਦਰਦਾਂ ਵੀ ਹੋਣਗੀਆਂ, ਡਰਾਈਨੈਸ ਹੋਏਗੀ, ਹੱਡੀਆਂ ਕਮਜ਼ੋਰ ਹੋਣਗੀਆਂ ਹਨਾ, ਚੈਨਲ ਬਲੌਕੇਜ ਹੋਏਗੀ, ਕੋਲੇਸਟ੍ਰੋਲ ਵੀ ਵੱਧ ਜਾਏਗਾ, ਤੇ ਹਾਰਟ ਅਟੈਕ ਵੀ ਹੋਣਗੇ, ਸਟ੍ਰੋਕ ਵੀ ਹੋਣਗੇ, BP ਵੀ ਵਧੇਗਾ, ਗਾਊਟ ਵੀ ਹੋਏਗਾ, ਤਾਂ ਕਿੰਨੀਆਂ ਬਿਮਾਰੀਆਂ ਦੱਸਦੀਆਂ ਤੁਹਾਨੂੰ। ਜਾਣ ਕੇ ਤੁਸੀਂ ਇਹ ਜੇ 3 ਚੀਜ਼ਾਂ ਹੀ ਬੈਲੈਂਸ ਕਰ ਲਈਆਂ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੁਹਾਡਾ ਆਪਣੇ ਆਪ ਰਾਹ ਜਿਹੜਾ ਉਹ ਪੱਧਰਾ ਹੋ ਜਾਊਗਾ ਉੱਥੋਂ। ਡਾਕਟਰ ਸਾਹਿਬ, ਤੁਸੀਂ ਇੱਕ ਜ਼ਿਕਰ ਕੀਤਾ ਸੀਗਾ ਕਿ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ, ਉਹਦੇ ਵਿੱਚ ਤੁਸੀਂ ਹਲਕੇ ਦੇ ਵਿੱਚ ਇੱਕ ਗੱਲ ਕਹਿ ਦਿੱਤੀ ਕਿ ਫੈਟੀ ਲੀਵਰ ਹੋ ਜਾਂਦਾ। ਹਾਂਜੀ ਬਿਲਕੁਲ। ਪਰ ਮੈਨੂੰ ਲੱਗਦਾ ਕਿ ਅੱਜ ਆਪਾਂ ਉਸੇ ਚੀਜ਼ ਤੇ ਕੇਂਦਰਿਤ ਰਹੀਏ। ਉਹ ਬੜਾ ਦੇਖਣ ਦਾ ਸ਼ਬਦ ਬੜਾ ਛੋਟਾ ਜਿਹਾ ਹੈਗਾ ਫੈਟੀ ਲੀਵਰ, ਪਰ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਬੜੀ ਸੀਰੀਅਸ ਸਮੱਸਿਆ ਬਣ ਚੁੱਕਾ, ਛੋਟੀ ਉਮਰ ਦੇ ਬੱਚਿਆਂ ਨੂੰ ਵੀ ਹੋਈ ਜਾਂਦਾ। ਇਹਦੇ ਕਾਰਨ ਕੀ ਹੈਗੇ ਨੇ ਤੁਹਾਡੇ ਹਿਸਾਬ ਨਾਲ ਸਭ ਤੋਂ ਜ਼ਿਆਦਾ? ਦੇਖੋ ਜੀ ਹਰਦੀਪ ਜੀ, ਜਿਹੜਾ ਲੀਵਰ ਹੈ ਨਾ ਸਾਡੀ ਗੱਡੀ ਦਾ ਇੰਜਨ ਹੈ। ਸਾਰੇ ਚੀਜ਼ ਸਭ ਤੋਂ ਵੱਡਾ ਆਰਗਨ ਹੈ। ਸਾਰੇ ਮੈਟਾਬੋਲਿਜ਼ਮ, ਕਾਰਬੋਹਾਈਡਰੇਟ, ਫੈਟਸ, ਪ੍ਰੋਟੀਨਸ,
ਵਿਟਾਮਿਨ ਮਿਨਰਲ ਸਾਰਿਆਂ ਨੂੰ ਪ੍ਰੋਸੈਸ ਇਹੀ ਕਰਦਾ ਜੀ। ਹਾਰਮੋਨਸ ਤੱਕ। ਇਹ ਖਰਾਬ ਹੋ ਗਿਆ, ਹਾਰਮੋਨ ਵੀ ਖਰਾਬ, ਕਾਰਬੋਹਾਈਡਰੇਟ ਇੰਬੈਲੈਂਸ ਕਰਕੇ ਸ਼ੂਗਰ ਹੋ ਜਾਣੀ ਹੈ ਹਨਾ, ਔਰ ਹਾਰਮੋਨ ਖਰਾਬ ਕਰਕੇ ਬੀਪੀ ਔਰ ਇਹੋ ਜਿਹੇ ਨਿਊਟ੍ਰੀਸ਼ਨਲ ਡੈਫੀਸ਼ੀਐਂਸੀਜ਼ ਜੀ, ਬਹੁਤ ਬਿਮਾਰੀਆਂ ਆਉਂਦੀਆਂ। ਆਪਾਂ ਸ਼ੁਰੂਆਤ ਇੱਥੋਂ ਕਰ ਲਈਏ ਕਿ ਖਰਾਬ ਹੋਣ ਦਾ ਕਈ ਵੇਲੇ ਪਤਾ ਹੀ ਨਹੀਂ ਹੁੰਦਾ ਕਈਆਂ ਨੂੰ। ਨਹੀਂ, ਬਿਲਕੁਲ ਨਹੀਂ ਇਹਦੇ ਸਿੰਪਟਮਸ ਕੀ ਹੈਗੇ ਤੁਹਾਡੇ ਹਿਸਾਬ ਨਾਲ? ਜਦੋਂ ਅਸੀਂ ਐਕਸੈਸ ਫੂਡ ਖਾਂਦੇ ਆ, ਉਹ ਜੇ ਸਾਡਾ ਹਲਕਾ ਜਿਹਾ ਵੀ ਪੇਟ ਬਾਹਰ ਆਉਣ ਲੱਗ ਪਿਆ, ਕਿਸੇ ਦਾ ਵੀ ਹਲਕਾ ਜਿਹਾ ਪੇਟ ਬਾਹਰ ਹੈ, ਔਰ ਉਹ ਸਮਝ ਲਓ ਉਹਦਾ ਲੀਵਰ ਜਿਹੜਾ ਉਹਦੇ ਤੇ ਫੈਟ ਜੰਮਿਆ, ਇਹਨੂੰ ਅਸੀਂ ਕਹਿੰਦੇ ਹਾਂ ਵਿਸਰਲ ਫੈਟ ਜੀ। ਲੋਕਾਂ ਦੇ ਢਿੱਡ ਨਿਕਲੇ ਨਾ, ਉਹ ਢਿੱਡ ਨਿਕਲੇ ਸਮਝ ਲਓ ਵਿਸਰਲ ਫੈਟ ਤੁਹਾਡਾ ਇਕੱਠਾ ਹੋ ਗਿਆ, ਪੇਟ 'ਚ ਫੈਟ ਇਕੱਠਾ, ਉਹ ਫੈਟ ਜਿਹੜਾ ਉਹ ਬਲੌਕੇਜ ਕਰੇਗਾ, ਚੈਨਲ ਬਲੌਕ ਕਰਕੇ ਸਾਰਾ ਖਰਾਬ ਕਰੇਗਾ, ਹਾਰਟ ਤੇ ਬੋਝ ਪਾਏਗਾ, ਲਿਵਰ ਤੇ ਬੋਝ ਪਾਏਗਾ, ਸ਼ੂਗਰ ਕਰਾਉਣ ਦੀ ਕੋਸ਼ਿਸ਼ ਕਰੇਗਾ, ਤੁਹਾਨੂੰ ਪੈਨਕ੍ਰੀਅਸ ਤੇ ਬੋਝ ਪਾਏਗਾ, ਕਿਡਨੀਆਂ ਤੇ ਅਸਰ ਪਏਗਾ, ਜਿੰਨੇ ਸਾਡੇ ਅੰਗ ਨੇ ਇੱਥੇ। ਤੇ ਇਸ ਲਈ ਉਹ ਫੈਟ ਨੂੰ ਪਿਘਲਾਉਣਾ ਬਹੁਤ ਜ਼ਰੂਰੀ ਹੈ ਜੀ। ਤੇ ਜਦੋਂ ਅਸੀਂ ਪਿਘਲਾਣੇ ਆ ਕਿਸੇ ਚੀਜ਼ ਨੂੰ, ਅਸੀਂ ਰੱਬ ਕਰੀਏ ਹਨਾ, ਤਾਂ ਹੀ ਪਿਘਲੇਗਾ। ਜਿਹੜਾ ਮੱਖਣ ਅਸੀਂ ਪਿਘਲਾਵਾਂਗੇ, ਘਿਓ ਜਿਹੜਾ ਅਸੀਂ ਘਿਓ ਮੱਖਣ ਜਮਾ ਕੀਤਾ ਇੱਥੇ, ਅਸੀਂ ਟੂ ਮਚ ਮਿਲਕ ਪ੍ਰੋਡਕਟਸ, ਡੇਅਰੀ ਪ੍ਰੋਡਕਟਸ ਖਾ ਕੇ, ਟੂ ਮਚ ਕਾਰਬੋਹਾਈਡਰੇਟ ਖਾ ਕੇ, ਬ੍ਰੈਡ ਖਾ ਕੇ, ਪੀਜ਼ਾ ਖਾ ਕੇ, ਪਾਸਤਾ ਖਾ ਕੇ, ਮੈਕਰੋਨੀ ਖਾ ਕੇ ਆਪਣੇ ਲੀਵਰ ਤੇ ਬਰਡਨ ਪਾਉਂਦੇ ਆ, ਔਰ ਐਕਸਰਸਾਈਜ਼ ਕਰਦੇ ਨਹੀਂ। ਇਸ ਕਰਕੇ ਉਹ ਸਾਰੀਆਂ ਬਿਮਾਰੀਆਂ ਸ਼ੂਗਰ ਦੀਆਂ ਔਰ ਫੈਟੀ ਲੀਵਰ ਦੀਆਂ ਹੋ ਰਹੀਆਂ ਨੇ। ਫੈਟੀ ਲੀਵਰ ਦਾ ਮੇਨ ਸਿੰਪਟਮ ਤਾਂ ਇਹੀ ਹੈ, ਸਭ ਤੋਂ ਪਹਿਲਾਂ ਪੇਟ ਆਪਣਾ ਦੇਖ ਲਓ, ਜੇ ਬਾਹਰ ਹੈ ਤਾਂ ਲੀਵਰ ਫੈਟ ਜੰਮ ਗਿਆ, ਉਹਨੂੰ ਅੰਦਰ ਕਰੋ, ਫਿੱਟ ਕਰੋ ਆਪਣੇ ਆਪ ਨੂੰ, ਐਕਸਰਸਾਈਜ਼ ਕਰੋ, ਡਾਈਟ ਕੰਟਰੋਲ ਕਰੋ। ਡਾਈਟ ਜਿਹੜੀਆਂ ਜਿੰਨੀਆਂ ਐਂਟੀਆਕਸੀਡੈਂਟ ਰਿਚ ਡਾਈਟ ਹੈ, ਫਰੂਟਸ, ਵੈਜੀਟੇਬਲਸ, ਸੈਲਡਸ, ਉਹ ਜ਼ਿਆਦਾ ਖਾਓ। ਤੇ ਬਾਸੀ ਜਿਹੜੀਆਂ ਚੀਜ਼ਾਂ ਉਹਨਾਂ ਤੇ ਘੱਟ ਡਿਪੈਂਡੈਂਟ, ਚੀਜ਼ਾਂ 'ਚ ਬਿਸਕੁਟ ਵੀ ਆ ਗਏ, ਰਸ ਵੀ ਆ ਗਏ, ਔਰ ਬਾਸੀ 'ਚ ਚਿਪਸ ਵੀ ਆ ਗਏ, ਸਾਰੀਆਂ ਪਹਿਲਾਂ ਬਣੀਆਂ ਹੁੰਦੀਆਂ, ਚਾਕਲੇਟ ਵੀ ਆ ਗਏ, ਪੈਕਡ ਪ੍ਰੋਡਕਟ ਜਿਹਨੂੰ ਆਪਾਂ ਕਹਿੰਦੇ ਹੈਗੇ। ਤੇ ਸ਼ੂਗਰ ਇਨਟੇਕ ਮਿਨੀਮਮ ਕਰ ਦਿਓ, 0 ਕਰ ਦਿਓ, ਤੇ ਉਹਦੇ ਨਾਲ ਲਿਵਰ ਜਿਹੜਾ ਉਹ ਤੁਹਾਡੇ, ਜੇ ਲਿਵਰ ਠੀਕ ਹੈ, ਇਹਨੂੰ ਕਹਿੰਦੇ ਲਿਵਰ ਫਿਟ ਤੋਂ ਲਾਈਫ ਸੁਪਰ ਹਿੱਟ, ਠੀਕ ਹੈ ਨਾ, ਉਹ ਵਾਲਾ ਕੰਮ, ਉਹੀ ਕੰਮ ਹੈਗਾ। ਤੇ ਲਾਈਫ ਅਗਰ ਜਿੰਦਾ ਲੌਂਗ ਟਰਮ ਲਾਈਫ ਜੀਣੀ ਹੈ ਬਿਨਾਂ ਬਿਮਾਰੀਆਂ ਤੋਂ, ਹਾਰਮੋਨਸ ਆਪਣੇ ਠੀਕ ਰੱਖਣੇ ਨੇ, ਤਾਂ ਲੀਵਰ ਆਪਣਾ ਫਿਟ ਰੱਖਣਾ ਬਹੁਤ ਜ਼ਰੂਰੀ ਹੈ। ਤੁਸੀਂ ਜਿਵੇਂ ਜ਼ਿਕਰ ਕੀਤਾ ਥੋੜਾ ਜਿਹਾ ਢਿੱਡ ਬਾਹਰ ਆਉਣਾ ਸ਼ੁਰੂ ਹੋ ਗਿਆ, ਉਹਦੇ ਵਿੱਚ ਫਿਰ ਖਾਣ ਦਾ ਵੀ ਕੋਈ ਹੁੰਦਾ ਕਿ ਖਾਣਾ ਭੁੱਖ ਨਹੀਂ ਲੱਗ ਰਹੀ, ਜਾਂ ਢਕਾਰ ਆ ਰਹੇ ਨੇ, ਜਾਂ ਹੋਰ ਇਦਾਂ ਦੇ ਵੀ ਕੋਈ ਸਿੰਪਟਮਸ ਹੈ? ਜਾਂ ਸਕਿਨ ਦੇ ਵੀ ਉੱਪਰ ਕੋਈ? ਸਭ ਤੋਂ ਦੂਜਾ ਸਿੰਪਟਮ ਹੈ ਪੇਟ 'ਚ ਗੈਸ ਬਣਨਾ, ਬਲੋਟਿੰਗ ਹੋ ਜਾਣਾ, ਰੋਟੀ ਖਾਂਦੇ ਸਾਰੇ ਪੇਟ ਫੁੱਲ ਜਾਣਾ, ਉਹਨੂੰ ਕਹਿੰਦੇ ਬਲੋਟਿੰਗ ਹੋ ਜਾਣਾ। ਬਲੋਟਿੰਗ ਹੋ ਜਾਣੀ, ਗੈਸ ਹੋਣੀ, ਕਈਆਂ ਨੂੰ ਐਸਿਡਿਟੀ ਵੀ ਹੋ ਜਾਂਦੀ ਹੈ, ਜਲਨ ਹੋ ਜਾਣੀ ਹੈ ਨਾ, ਉਹ ਕੁਝ ਵੀ ਖਾਣ, ਫਿਰ ਕਈ ਵਾਰੀ ਪੇਟ ਪਚਣਾ ਹੀ ਨਹੀਂ, ਬਾਰ-ਬਾਰ ਟਾਇਲਟ ਜਾਣਾ ਜੀ, ਕੁਛ ਵੀ ਖਾਣ ਤੋਂ ਬਾਅਦ ਅੱਧਾ ਲੱਗਣਾ ਮੈਂ ਹੁਣੀ ਟਾਇਲਟ ਜਾ ਕੇ ਆਵਾਂ, ਤੇ ਉਹ ਜਿਹੜੀ ਅਨਕੰਫਰਟੇਬਲ ਥਕਾਵਟ ਦੀ ਫੀਲਿੰਗ ਜੀ, ਟਾਇਰਡਨੈਸ, ਸ਼ਾਮ ਨੂੰ ਟਾਇਰਡ ਹੋ ਜਾਣੀ ਹੈ, ਹਰ ਟਾਈਮ ਹੀ ਟਾਇਰਡ ਰਹਿਣਾ, ਤਾਂ ਸਮਝ ਲਓ ਕਿ ਫੈਟੀ ਲੀਵਰ ਹੋ ਗਿਆ, ਤੁਹਾਡਾ ਲੀਵਰ ਸਲੱਗਿਸ਼ ਹੋ ਗਿਆ, ਜਾਂ ਤੁਹਾਡੇ ਹਾਰਮੋਨਸ ਇੰਬੈਲੈਂਸ ਹੋ ਗਏ, ਹਾਈਪੋਥਾਇਰਾਇਡ ਹੋ ਗਿਆ ਤੁਹਾਨੂੰ। ਲੋਕੀ ਕਹਿੰਦੇ ਥਾਇਰਾਇਡ ਹਾਈਪੋਥਾਇਰਾਇਡ ਕਰਕੇ ਹੋਇਆ ਜੀ, ਮੈਂ ਕਹਿੰਦਾ ਸਭ ਕੁਝ ਲੀਵਰ ਕਰਕੇ ਹੋਇਆ। ਲੀਵਰ ਸੈੱਟ ਕਰੋ ਪਹਿਲਾਂ, ਜਿਹੜਾ ਲੀਵਰ ਹੈ ਉਹ ਸੀਟ ਹੈ, ਇੰਜਨ ਹੈ ਗੱਡੀ ਦਾ, ਬਿਲਕੁਲ। ਲੀਵਰ ਫਿੱਟ ਕਰ ਲੋਗੇ ਸਾਰੀਆਂ, ਸ਼ੂਗਰ ਹੋ ਗਈ, ਸ਼ੂਗਰ ਵੀ ਲੀਵਰ ਠੀਕ ਕਰ ਲਓ, ਠੀਕ ਹੋ ਜਾਂਦੀ। ਤਾਂ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਜੜ ਹੈ ਉਹ ਲੀਵਰ ਹੈ। ਲੀਵਰ ਨੂੰ ਠੀਕ ਕਰਨ ਦਾ ਆਪਣੀ ਡਾਈਟ ਠੀਕ ਹੋ, ਆਹਾਰ, ਨਿਦਰਾ, ਬ੍ਰਹਮਚਰਯ, ਇਹ 3 ਬੇਸਿਕ ਕਹੇ ਨੇ ਜੀ ਹਨਾ ਆਯੁਰਵੇਦ ਦੇ ਵਿੱਚ। ਆਹਾਰ ਮਤਲਬ ਫੂਡ, ਨਿਦਰਾ ਮਤਲਬ ਸਲੀਪ, ਬ੍ਰਹਮਚਰਯ ਮਤਲਬ ਆਪਣਾ ਲਾਈਫ ਸਟਾਈਲ, ਬਿਲਕੁਲ। ਬ੍ਰਹਮਚਰਯ ਦਾ ਮਤਲਬ ਇਹ ਨਹੀਂ ਕਿ ਇਕੱਲਾ ਸੈਲੀਬੇਸੀ ਹਨਾ, ਐਬਸਟੀਨੈਂਸ ਨਹੀਂ ਜੀ ਜੀ। ਬ੍ਰਹਮਚਰਯ ਦਾ ਮਤਲਬ ਲਾਈਫ ਸਟਾਈਲ, ਤੁਸੀਂ ਸਵੇਰੇ ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ ਸੌਂਦੇ ਹੋ, ਬ੍ਰਹਮ ਮੁਹੂਰਤ 'ਚ ਉੱਠੋ, ਰਾਤੀ ਜਲਦੀ ਸੋ। ਜਿੱਦਾਂ ਚਿੜੀਆਂ ਪੰਛੀ ਜਿਹੜੇ ਨੇ ਸ਼ਾਮੀ 6-7 ਵਜੇ ਸੋ ਜਾਂਦੇ ਨੇ ਜੀ ਜੀ, ਠੀਕ ਹੈ ਨਾ, ਤੇ ਫਿਰ ਸਵੇਰੇ ਉੱਠ ਵੀ 5-6 ਵਜੇ ਜਾਂਦੇ, 4 ਵਜੇ ਉੱਠ ਜਾਂਦੇ ਨੇ ਜੀ। ਤਾਂ ਲਾਈਟ ਨਾਲ ਕਨੈਕਟਡ ਹੈ ਨਾ, ਸਾਡੀਆਂ ਅੱਖਾਂ ਵੀ ਲਾਈਟ ਨਾਲ ਕਨੈਕਟਡ ਨੇ। ਅਸੀਂ ਕੀ ਕਰਦੇ ਹਾਂ, ਲਾਈਟਾਂ ਮਾਰਦੇ ਹਾਂ ਆਪਣੀਆਂ ਅੱਖਾਂ 'ਚ ਰਾਤ ਨੂੰ, ਫੋਨ ਦੇਖਦੇ ਆ, ਮੋਬਾਈਲ ਦੇਖਦੇ ਆ, ਕੰਪਿਊਟਰ ਚਲਾਉਂਦੇ ਆ, ਟੀਵੀ ਦੇਖਦੇ ਆ, ਤੇ ਬੋਡੀ ਨੂੰ ਰੈਸਟ ਕਿੱਥੋਂ ਮਿਲਣਾ, ਹਾਰਮੋਨਸ ਬੈਲੈਂਸ ਕਿੱਦਾਂ ਹੋਣਗੇ, ਮੈਲਾਟੋਨਿਨ ਜਿਹੜਾ ਬ੍ਰੇਨ 'ਚੋਂ ਨਿਕਲਣਾ ਹੈ, ਜਿਹਨੇ ਰਿਪੇਅਰ ਕਰਨਾ ਹੈ, ਉਹ ਕੈਂਸਰ ਤੋਂ ਜਿਹਨੇ ਬਚਾਣਾ ਉਹ ਨਿਕਲੇਗਾ ਹੀ ਨਹੀਂ, ਤੇ ਕੈਂਸਰ ਤਾਂ ਹੋਏਗਾ ਹੀ ਜੀ। ਰਾਤ ਦੇ ਸਮੇਂ ਰਿਲੀਜ਼ ਹੋਣੀਆਂ ਉਹ ਚੀਜ਼ਾਂ, ਬਿਲਕੁਲ ਬਿਲਕੁਲ। ਜਦੋਂ ਅਸੀਂ ਡੀਪ ਸਲੀਪ 'ਚ ਹੁੰਦੇ ਨਾ, 3 ਘੰਟੇ ਸੌਣ ਤੋਂ ਬਾਅਦ ਰਿਲੀਜ਼ ਸ਼ੁਰੂ ਹੁੰਦੀ ਹੈ ਜੀ ਜੀ, ਇੰਨੀ ਡੀਪ ਜਾਣ ਤੋਂ ਬਾਅਦ, ਤੇ ਅਸੀਂ ਤਾਂ ਡੀਪ 'ਚ ਜਾਂਦੇ ਨਹੀਂ, ਤੇ ਉਹ ਸਵੇਰ ਹੋ ਜਾਂਦੀ ਹੈ। ਜਦੋਂ ਉਹ ਕੈਮੀਕਲ ਨਿਕਲਣੇ ਨਹੀਂ ਸਾਡੇ ਸਰੀਰ 'ਚੋਂ, ਤੇ ਕੈਂਸਰ ਨਹੀਂ ਹੋਣਾ ਤਾਂ ਕੀ ਹੋਣਾ, ਬਿਲਕੁਲ ਉਹ ਅੰਦਰ ਹੀ ਰਹਿ ਜਾਣਗੀਆਂ ਚੀਜ਼ਾਂ। ਤੇ ਇਸ ਲਈ ਲੀਵਰ ਜਿਹੜਾ ਨਾ ਉਹ ਸਾਰਾ ਕੁਝ ਰਿਪੇਅਰ ਕਰਦਾ, ਤੇ ਤੁਸੀਂ ਉਹਨੂੰ ਰਿਪੇਅਰ ਕਰਨ ਵਾਸਤੇ ਆਪਣੇ ਆਪ ਨੂੰ ਹੈਲਦੀ ਫੂਡ ਖਾਓ।
ਖਾਓ, ਐਕਸਰਸਾਈਜ਼ ਕਰੋ, ਵਾਟਰ ਇਨਟੇਕ ਠੀਕ ਰੱਖੋ। ਸਰ ਖਾਸ ਕਰਕੇ ਜਦੋਂ ਲੀਵਰ ਦੀ ਅਸੀਂ ਗੱਲ ਕਰਦੇ ਹਾਂ, ਇਹਦੇ ਵਿੱਚ ਇਹ ਵੀ ਚੀਜ਼ ਹੁੰਦੀ, ਜਿਵੇਂ ਤੁਸੀਂ ਜ਼ਿਕਰ ਇਹ ਤਾਂ ਕਰਤਾ ਕਿ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ, ਕਿਹੜੀਆਂ ਚੀਜ਼ਾਂ ਖਾਣੀਆਂ ਉਹ ਜ਼ਿਆਦਾ ਮੈਟਰ ਕਰਦੀਆਂ। ਜੇ ਅਸੀਂ ਕੋਈ ਚੀਜ਼ਾਂ ਅਵੋਇਡ ਕਰ ਰਹੇ ਹਾਂ ਜਾਂ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਖਾਣੀਆਂ ਚਾਹੁੰਦੇ, ਚਲੋ ਅਸੀਂ ਇਹ ਚਸਕਾ ਲੱਗਾ ਹੁੰਦਾ ਜੀਭ ਨੂੰ ਕਈ ਵੇਲੇ ਬੰਦਿਆਂ ਨੇ, ਉਹ ਅਸੀਂ ਅਵੋਇਡ ਕਰਨਾ। ਉਸ ਤੋਂ ਬਾਅਦ ਖਾਣੀਆਂ ਕਿਹੜੀਆਂ ਉਹ ਬੜੀਆਂ ਜ਼ਰੂਰੀ ਹੁੰਦੀਆਂ। ਤੁਹਾਡੇ ਸਾਹਮਣੇ ਕਿਹੜੀ ਚੀਜ਼ਾਂ ਖਾਣੀਆਂ ਚਾਹੀਦੀਆਂ ਇਸ ਦੌਰਾਨ? ਦੇਖੋ, ਜਿੰਨੀਆਂ ਵੀ ਰੰਗ ਬਰੰਗੀਆਂ ਚੀਜ਼ਾਂ ਨੇ, ਰੰਗ ਬਰੰਗੀਆਂ ਚੀਜ਼ਾਂ ਕਿਹੜੀਆਂ ਹੋ ਗਈਆਂ, ਜਿਹੜੀਆਂ ਕਿ ਧਨੀਆ ਹੋ ਗਿਆ, ਹਰਾ ਹੋ ਗਿਆ, ਹਰਾ ਧਨੀਆ ਹੋ ਗਿਆ, ਸ਼ਿਮਲਾ ਮਿਰਚਾਂ ਹੋ ਗਈਆਂ, ਤੁਸੀਂ ਉਹਨਾਂ ਨੂੰ ਗ੍ਰਿਲ ਕਰ ਲਓ, ਬੋਇਲ ਕਰ ਲਓ। ਜਿੰਨੀਆਂ ਗਾਜਰਾਂ ਹੋ ਗਈਆਂ, ਚੁਕੰਦਰ ਹੋ ਗਏ, ਖੀਰੇ ਹੋ ਗਏ, ਟਮਾਟਰ ਹੋ ਗਏ, ਜਿੰਨੇ ਮੂਲੀਆਂ ਹੋ ਗਈਆਂ ਜੀ, ਹਨਾ, ਘੀਆ, ਟਿੰਡੇ, ਤੋਰੀ, ਕੱਦੂ, ਜ਼ੁਕੀਨੀ ਜਿਹਨੂੰ ਕਹਿੰਦੇ ਨੇ, ਤੋਰੀ ਨੂੰ, ਸਮੇਂ ਦੇ ਹਿਸਾਬ ਨਾਲ ਜਿਹੜੀਆਂ ਆ ਰਹੀਆਂ, ਜਿਹੜੀਆਂ ਸਬਜ਼ੀਆਂ, ਆਲ ਗ੍ਰੀਨ ਵੈਜੀਟੇਬਲਸ ਬੋਇਲਡ ਐਂਡ ਗ੍ਰਿਲਡ, ਹਨਾ, ਸਾਰੀਆਂ ਤੁਸੀਂ ਲੈ ਸਕਦੇ ਹੋ। ਮਸ਼ਰੂਮ ਲੈ ਸਕਦੇ ਹੋ, ਗੋਭੀ ਲੈ ਸਕਦੇ ਹੋ, ਸਾਰੀਆਂ ਵੈਜੀਟੇਬਲਸ, ਮੈਕਸਿਮਮ ਵੈਜੀਟੇਬਲਸ ਲਓ। ਥੋੜਾ ਆਇਲ ਯੂਜ਼ ਕਰੋ, ਦੇਸੀ ਘਿਓ ਤੁਸੀਂ ਯੂਜ਼ ਕਰ ਸਕਦੇ ਹੋ ਥੋੜੀ ਮਾਤਰਾ 'ਚ। ਜੀ ਜੀ, ਦੇਸੀ ਘਿਓ ਜੇ ਮੈਂ ਕਹਿਤਾ ਤਾਂ ਕੋਲੀ ਨਹੀਂ ਭਰ ਕੇ ਲੈਣਾ, ਉਹ ਗੁੱਡ ਫੈਟ ਦੇ ਤੌਰ ਤੇ ਵਰਤਣਾ ਉਹਨੂੰ ਥੋੜਾ, ਹਾਂ ਜੀ, ਤਾਂ ਕਿ ਉਹਦੀ ਵਾਯੂ ਜਿਹੜੀ ਆ ਬੈਲੈਂਸ ਰਹੇ, ਪਿੱਤ ਵੀ ਬੈਲੈਂਸ ਰਹੇ। ਜਿਹੜਾ ਘਿਓ ਹੈ ਨਾ, ਵਾਤ ਪਿੱਤ ਦੋਨੋਂ ਬੈਲੈਂਸ ਕਰ ਦਿੰਦਾ ਜੀ। ਤੇ ਜਿਹੜੀਆਂ ਰੰਗ ਬਰੰਗੀਆਂ ਵੈਜੀਟੇਬਲਸ ਨੇ, ਸਾਰੀਆਂ ਰੰਗ ਬਰੰਗੇ ਫਰੂਟਸ ਨੇ, ਚੈਰੀਜ਼, ਬੈਰੀਜ਼, ਹਨਾ, ਜਿੰਨੀਆਂ ਵੀ ਚੀਜ਼ਾਂ ਨੇ ਉਹ ਸਾਰੇ ਤੁਸੀਂ ਫਰੂਟਸ ਖਾ ਸਕਦੇ ਹੋ। ਕੋਈ ਫਰੂਟ ਐਸਾ ਨਹੀਂ ਜਿਹੜਾ ਤੁਸੀਂ ਨਹੀਂ ਖਾ ਸਕਦੇ, ਸਭ ਫਰੂਟ ਖਾਓ। ਕਿ ਪੈਸਟੀਸਾਈਡ ਜਾਂ ਕੈਮੀਕਲਸ ਤੋਂ ਨਾ ਡਰੋ, ਚੰਗੀ ਤਰ੍ਹਾਂ ਧੋ ਧਾ ਕੇ ਉਹਨਾਂ ਨੂੰ 15 ਮਿੰਟ ਮਿੱਠਾ ਸੋਡਾ ਪਾ ਲਓ ਜਾਂ ਤਾਂ ਪਾਣੀ ਦੇ ਵਿੱਚ, ਉਹਦੇ ਨਾਲ ਉਹ ਪੈਸਟੀਸਾਈਡ ਨਿਕਲ ਜਾਂਦੇ ਨੇ। ਪਰ ਫਰੂਟਸ ਐਂਡ ਵੈਜੀਟੇਬਲਸ ਜੀ, ਹਨਾ, ਜਿੰਨਾ ਕਾਰਬੋਹਾਈਡਰੇਟ ਖਾਂਦੇ ਆ ਉਹਨਾਂ ਲੀਵਰ ਉੱਤੇ ਅਸਰ ਪੈਂਦਾ। ਕਾਰਬੋਹਾਈਡਰੇਟ ਮਤਲਬ ਬ੍ਰੈਡ, ਬਿਸਕੁਟ ਔਰ ਪੀਜ਼ਾ, ਮੈਕਰੋਨੀ, ਪਾਸਤਾ, ਇਹ ਬੰਦ ਕਰੋ। ਔਰ ਇਹ ਜਿਹੜਾ ਕੋਲਡ ਡਰਿੰਕ, ਕੋਕਾ ਕੋਲਾ, ਅਲਕੋਹਲ ਸਭ ਤੋਂ ਡੇਂਜਰਸ ਹੈ ਜੀ। ਅਲਕੋਹਲ ਬਿਲਕੁਲ ਸਿੱਧਾ ਡੈਮੇਜ ਕਰਦਾ, ਕੈਮੀਕਲ ਉਹਦਾ ਜਿਹੜਾ ਲੀਵਰ ਨੂੰ। ਚਾਹੇ ਵਧੀਆ ਕੁਆਲਿਟੀ ਦੀ ਸ਼ਰਾਬ ਪੀਓ, ਚਾਹੇ ਘਟੀਆ ਦੀ ਪੀਓ, ਲੀਵਰ ਨੇ ਕੋਈ ਬ੍ਰਾਂਡ ਲੇਬਲ ਨਹੀਂ ਪੜਨਾ, ਉਹਨੇ ਦੇਖਣਾ ਅਲਕੋਹਲ ਆ ਗਿਆ ਬਸ, ਹੈਨਾ, C2H5OH ਜੀ, ਉਹਦੇ ਲਈ ਤਾਂ ਫਾਰਮੂਲਾ ਹੈ। ਉਹਨੂੰ ਕੋਈ ਵੀ ਉਹਨੂੰ ਪਿਲਾਓ, ਉਹਨੇ ਮਰਨਾ ਹੀ ਆ, ਉਹਦੇ ਲੀਵਰ ਸੈੱਲ ਨੂੰ ਮਰਨਾ ਹੀ ਪੈਣਾ ਉਹਨੂੰ ਸਾਫ਼ ਕਰਨ ਵਾਸਤੇ। ਇਸ ਲਈ ਅਲਕੋਹਲ ਨੂੰ ਅਵੋਇਡ ਕਰੋ, ਹਨਾ। ਲੇਡੀਜ਼ ਜਿਹੜੀਆਂ ਨੇ ਉਹ ਚਾਹ ਪੀਂਦੀਆਂ ਨੇ, ਕੌਫੀ ਪੀਂਦੀਆਂ ਨੇ, ਬਿਲਕੁਲ, ਉਹ ਤਾਂ ਆਦਤ ਬਣੀ ਹੋਈ ਹੈ। ਉਹ ਆਦਤ, ਜਿੱਦਾਂ ਬੰਦਿਆਂ ਨੂੰ ਬੀਅਰ ਪੀਣ ਦੀ ਔਰ ਸ਼ਰਾਬ ਪੀਣ ਦੀ ਹੈ, ਲੇਡੀਜ਼ ਕਹਿੰਦੀਆਂ ਅਸੀਂ ਤਾਂ ਚਾਹ ਬਗੈਰ ਰਹਿ ਨਹੀਂ ਸਕਦੀਆਂ। ਸਵੇਰ ਉਹ ਤੋਂ ਬਿਨਾਂ ਦੇ ਅੱਗੇ ਹੱਥ ਵਿੱਚ ਜੋੜ ਦੇਣਾ ਕਿ ਇੱਕ ਕੱਪ ਪੀ ਲਓ ਤੁਸੀਂ, ਕੋਈ ਗੱਲ ਨਹੀਂ। ਉਹ ਉਹਨਾਂ ਨੂੰ ਮੈਂ ਕਹਿਣਾ ਜ਼ਰੂਰ ਆ ਕਿ ਨਾ, ਤੁਸੀਂ ਕੋਈ ਗ੍ਰੀਨ ਟੀ ਪੀ ਲਓ, ਕੋਈ ਹਰਬਲ ਟੀ ਪੀ ਲਓ, ਪਰ ਇਹ ਮਿਲਕ ਵਾਲੀ ਟੀ, ਹੈਵੀ ਟੀ, ਸਵੇਰੇ ਸਵੇਰੇ ਤੁਸੀਂ, ਬੈਡ ਟੀ ਇਜ਼ ਬੈਡ ਟੀ, ਹਨਾ, ਉਹਨੂੰ ਬੰਦ ਕਰੋ। ਨਾਲ ਤੁਸੀਂ 2 ਰਸ ਲੈ ਲੈਂਦੇ ਹੋ, ਨਾਲ ਬਿਸਕੁਟ ਲੈ ਲੈਂਦੇ ਹੋ, ਬਿਲਕੁਲ। ਤੋ ਉਹ ਇਹ ਆਦਤਾਂ ਨੂੰ ਠੀਕ ਕਰੋ ਤੇ ਤੁਹਾਡੇ ਹਾਰਮੋਨਸ ਠੀਕ ਰਹਿਣਗੇ। ਆਪਾਂ ਤੁਸੀਂ ਦੇਖਿਆ ਹੋਣਾ ਜੀ, ਇੰਡੀਆ 'ਚ ਲੇਡੀਜ਼ ਜਿਹੜੀਆਂ ਨਾ ਉਹ ਬਹੁਤ ਹੈਵੀ, ਭਾਰੀ, ਹੈਲਦੀ, ਹਨਾ। ਅਮਰੀਕਾ, ਕੈਨੇਡਾ 'ਚ ਵੀ ਹੈਵੀ ਹੈ, ਭਾਰੀ ਹੈ। ਇੰਗਲੈਂਡ 'ਚ ਵੀ ਹੈਵੀ, ਭਾਰੀ ਹੈ। ਯੂਰਪ ਦੇ ਜਿਹੜੇ ਕੰਟਰੀਜ਼ ਨੇ ਨਾ, ਜਿਹੜੇ ਈਸਟਰਨ ਕੰਟਰੀ ਜੀ ਜੀ, ਉਹਨਾਂ 'ਚ ਬਿਲਕੁਲ ਪਤਲੀਆਂ ਨੇ, ਰਸ਼ੀਆ 'ਚ ਪਤਲੀਆਂ ਨੇ, ਆਪਣੇ ਸਾਊਥ ਈਸਟ ਏਸ਼ੀਆ 'ਚ, ਮੈਂ ਸਾਰੇ ਵਰਲਡ 'ਚ ਕੰਸਲਟੇਸ਼ਨਾਂ ਕਰਦਾ, ਬਿਲਕੁਲ ਸਾਰੇ ਪਾਸੇ ਲੈਕਚਰਸ ਕਰਦਾ ਪੂਰੇ ਵਰਲਡ 'ਚ। ਸਿੰਗਾਪੁਰ ਚਲੇ ਜਾਓ, ਚਾਈਨਾ ਚਲੇ ਜਾਓ, ਜਾਪਾਨ ਚਲੇ ਜਾਓ, ਕੋਰੀਆ ਚਲੇ ਜਾਓ, ਸਾਰੇ ਪਤਲੇ ਨੇ। ਕਿਉਂ? ਉਹ ਡੇਅਰੀ ਪ੍ਰੋਡਕਟ ਘੱਟ ਤੋਂ ਘੱਟ ਖਾਂਦੇ ਜੀ। ਮਲੇਸ਼ੀਆ ਚਲੇ ਜਾਓ, ਇੱਧਰ ਵੀਅਤਨਾਮ ਚਲੇ ਜਾਓ, ਸਭ ਡੇਅਰੀ ਪ੍ਰੋਡਕਟ ਖਾਂਦੇ ਹੀ ਨਹੀਂ। ਬੋਇਲਡ ਵੈਜੀਟੇਬਲਸ ਖਾਂਦੇ ਨੇ, ਸੂਪ ਪੀ ਜਾਂਦੇ ਨੇ, ਬਸ ਇੰਨਾ ਖਾਣਾ ਖਾਂਦੇ ਨੇ ਬਸ। ਔਰ ਤੁਸੀਂ ਉੱਥੇ ਚੱਲ ਜਾਓ, ਇੰਗਲੈਂਡ ਚੱਲ ਜਾਓ, ਕੈਨੇਡਾ ਚੱਲ ਜਾਓ, ਉੱਥੇ ਰਾਈਸ ਚੱਲ ਰਿਹਾ, ਡੇਅਰੀ ਪ੍ਰੋਡਕਟ ਚੱਲ, ਲੱਸੀਆਂ ਚੱਲ ਰਹੀਆਂ, ਬਿਲਕੁਲ, ਹੈ ਨਾ, ਦੁੱਧ, ਪਨੀਰ, ਮੱਖਣ, ਸਭ ਕੁਝ ਚੱਲ ਰਿਹਾ। ਡਾਕਟਰ ਸਾਹਿਬ, ਵੈਸੇ ਇਹ ਵੀ ਇੱਕ ਬੜਾ ਚਰਚਾ ਦਾ ਵਿਸ਼ਾ ਰਹਿੰਦਾ ਕਿ ਅੱਗੇ ਤਾਂ ਖੁਰਾਕਾਂ ਹੁੰਦੀਆਂ ਇਹ ਸੀਗੀਆਂ, ਲੋਕੀ ਹੈਵੀ ਖਾਂਦੇ ਸੀਗੇ, ਦੇਸੀ ਘਿਓ ਵੀ, ਤੇ ਮੱਖਣ ਮਲਾਈਆਂ ਸਾਰਾ ਕੁਝ ਚੱਲਦਾ ਹੁੰਦਾ ਸੀਗਾ। ਪਰ ਅੱਜ ਕੱਲ ਉਹ ਚੀਜ਼ਾਂ ਬਦਲ ਗਈਆਂ, ਅੱਜ ਉਹਨਾਂ ਦੇ ਰੂਪ ਬਦਲ। ਲੋਕੀ ਖੇਤਾਂ 'ਚ ਵੀ ਤਾਂ ਜਾਂਦੇ ਸੀ, ਬਿਲਕੁਲ, ਹਾਂ, ਖੇਤ ਵਿੱਚ ਹਲ ਵੀ ਤਾਂ ਵਾਹੁੰਦੇ ਸੀਗੇ, ਉਹ ਤਾਂ ਹੁਣ ਵਾਹ ਨਹੀਂ ਰਿਹਾ ਕੋਈ, ਬਿਲਕੁਲ। ਉਹ ਪਰ ਆਦਤ ਉਹ ਰਹਿ ਗਈ ਤੇ ਕੰਮ ਘਟ ਗਿਆ, ਆਦਤ ਹੋਰ ਖਰਾਬ ਹੋ ਗਈ। ਪਹਿਲੇ ਆਪਣਾ ਇੰਡੀਅਨ ਫੂਡ ਖਾਂਦੇ ਸੀ, ਹੁਣ ਇੰਡੀਅਨ ਤੋਂ ਇਲਾਵਾ ਇੰਡੀਅਨ ਵੀ ਖਾਂਦੇ ਆ, ਕੌਂਟੀਨੈਂਟਲ ਵੀ ਖਾਂਦੇ ਆ, ਇੰਟਰ ਕੌਂਟੀਨੈਂਟਲ ਵੀ ਖਾਂਦੇ ਆ, ਅਮਰੀਕਨ ਵੀ ਖਾਂਦੇ ਆ, ਇਟਾਲੀਅਨ ਵੀ ਖਾਂਦੇ ਆ, ਤੇ ਫਿਰ ਕਹਿੰਦੇ ਵਰਜਿਸ਼ ਹੋ ਨਹੀਂ ਰਹੀ, ਉਸ ਵਰਜਿਸ਼ ਹੋ ਨਹੀਂ ਰਹੀ। ਡਾਕਟਰ ਸਾਹਿਬ, ਇੱਕ ਇਹ ਵੀ ਚੀਜ਼ ਹੁੰਦੀ ਹੈ ਕਿ ਚਲੋ ਬਹੁਤ ਸਾਰੀ ਚੀਜ਼ਾਂ, ਜਿਵੇਂ ਆਪਾਂ ਜ਼ਿਕਰ ਕੀਤਾ ਕਿ ਸ਼ੁਰੂਆਤ ਦੇ ਵਿੱਚ ਕੁਝ ਸਿੰਪਟਮਸ ਹੁੰਦੇ ਆ, ਉਸ ਤੋਂ ਬਾਅਦ ਇਹ ਵੀ ਹੁੰਦਾ ਕਿ ਇਲਾਜ ਕਿੱਦਾਂ ਸ਼ੁਰੂ ਕਰਨਾ ਹੈਗਾ। ਅਤੇ ਤੁਸੀਂ ਜਾਣੀ ਕਿ ਆਪਣੇ ਤੌਰ 'ਤੇ ਹੁਣ ਤੁਸੀਂ ਹਜ਼ਾਰਾਂ ਨਹੀਂ ਲੱਖਾਂ ਪੇਸ਼ੈਂਟ ਦੇਖ ਚੁੱਕੇ ਹੋ, ਨਾਲੇ ਉੱਪਰ ਦੀ ਗੱਲ ਇਹ ਵੀ ਹੋ ਜਾਂਦੀ ਕਿ ਪੂਰੇ ਗਲੋਬ 'ਤੇ ਤੁਸੀਂ ਘੁੰਮ ਰਹੇ ਹੋ, ਤਾਂ ਇਹਦੇ ਲਈ ਕਿਹੜੇ ਖਾਸ ਟੈਸਟ ਹੈਗੇ ਆ? ਉਸ ਤੋਂ ਬਾਅਦ ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ, ਜਿਹੜੇ ਪੇਸ਼ੈਂਟ ਆਉਂਦੇ ਤੁਹਾਡੇ ਤੋਂ, ਉਹਨਾਂ ਨੂੰ ਕਿਸ ਤਰੀਕੇ ਨਾਲ ਸਟਾਰਟਿੰਗ ਕਰਦੇ ਆ ਕਿ ਕਿਸ ਤਰੀਕੇ ਨਾਲ ਇਹਨੂੰ ਕਿਉਰ ਕੀਤਾ ਜਾਵੇ? ਜਿਹੜਾ ਵੀ ਪੇਸ਼ੈਂਟ ਜਿਹਦਾ ਵੀ ਥੋੜਾ ਜਿਹਾ ਢਿੱਡ ਨਿਕਲਿਆ ਬਾਹਰ, ਆਪਣਾ ਅਲਟਰਾਸਾਊਂਡ ਕਰਾਏ, ਅਲਟਰਾਸਾਊਂਡ ਕਰਾਵੇ ਸਭ ਤੋਂ ਪਹਿਲਾਂ, ਤੇ ਉਹਨੂੰ ਨਜ਼ਰ ਆ ਜਾਏਗਾ ਮੇਰਾ ਲੀਵਰ ਫੈਟੀ ਤਾਂ ਨਹੀਂ ਹੈਗਾ।
ਜੇ ਲੀਵਰ ਫੈਟੀ ਹੈਗਾ ਇਮੀਡੀਏਟਲੀ ਕਾਰਬੋਹਾਈਡਰੇਟ 50 to 70% ਘਟਾ ਦੇ। ਜੇ ਆਪਾਂ ਕਾਰਬੋਹਾਈਡਰੇਟ ਦਾ ਥੋੜਾ ਜਿਹਾ ਜ਼ਿਕਰ ਕਰਨਾ ਕਾਰਬੋਹਾਈਡਰੇਟ ਦਾ ਮਤਲਬ ਰੋਟੀ ਤੇ ਚਾਵਲ। ਹੂੰ, ਰੋਟੀ ਹੋ ਗਈ, ਚਾਵਲ ਹੋ ਗਏ। ਹੂੰ, ਰੋਟੀ ਚਾਵਲ ਤਾਂ ਲੋਕੀ ਕਹਿੰਦੇ ਅਸੀਂ ਖਾਣੇ ਮੁੱਢਲਾ ਆਹਾਰ ਹੀ ਇਹ ਆ। ਹੂੰ, ਤੇ ਪਰ ਰੋਟੀ ਚਾਵਲ ਚ ਜੇ ਤੁਸੀਂ ਖਾਣੇ ਆ ਤਾਂ ਘੱਟ ਕਰ ਦਿਓ, ਸਬਜ਼ੀਆਂ ਔਰ ਫਰੂਟ ਜ਼ਿਆਦਾ ਕਰ ਦਿਓ। ਪਰ ਰੋਟੀ ਚਾਵਲ ਤੋਂ ਇਲਾਵਾ ਜਿਹੜੀ ਤੁਸੀਂ ਬਾਕੀ ਚੀਜ਼ਾਂ ਲੈਂਦੇ ਹੋ, ਮਿਲਕ ਪ੍ਰੋਡਕਟਸ, ਜੇ ਰੋਟੀ ਚਾਵਲ ਨਹੀਂ ਛੱਡਣੇ, ਮਿਲਕ ਪ੍ਰੋਡਕਟ ਛੱਡ ਦਿਓ, ਬਿਸਕੁਟ ਰਸ ਛੱਡ ਦਿਓ, ਔਰ ਜਿਹੜੇ ਤੁਸੀਂ ਬਾਜ਼ਾਰ ਦਾ ਪੀਜ਼ਾ, ਪਾਸਤਾ, ਮੈਕਰੋਨੀ, ਇਹ ਸਭ ਚੀਜ਼ਾਂ ਜਿਹੜੀਆਂ ਉਹ ਛੱਡ ਦਿਓ, ਪੈਕੇਟ ਵਾਲੀਆਂ ਚੀਜ਼ਾਂ। ਜਾਣੀ ਕਿ ਆਪਾਂ ਆਸਾਨ ਸ਼ਬਦਾਂ 'ਚ ਇਹ ਕਹਿ ਦਈਏ ਨਾ ਕਿ ਵੀ ਰੋਟੀ ਚਾਵਲ ਛੱਡਣ ਦਾ ਮਤਲਬ ਇਹ ਨਹੀਂ ਕਿ ਪੂਰੀ ਤਰ੍ਹਾਂ ਹੀ ਛੱਡ ਦਿਓ। ਜਾਣੀ ਕਿ ਤੁਸੀਂ ਜਦੋਂ ਰੋਟੀ ਖਾਣ ਲੱਗੇ ਆ, ਰੋਟੀ ਇੱਕ ਖਾ ਲਓ, ਕੋਲੀਆਂ ਸਬਜ਼ੀ ਦੀਆਂ 2 ਖਾ ਲਓ ਭਾਵੇਂ। ਬਿਲਕੁਲ। ਤੇ ਕੋਲੀਆਂ ਸਬਜ਼ੀ ਦੀਆਂ ਖਾ ਲਓ। ਔਰ ਜੇ ਤੁਸੀਂ ਪੁਰਾਣਾ ਅਨਾਜ ਹੈ ਜਿਹੜਾ ਮਿਲਟਸ ਜਿਹਨੂੰ ਕਹਿੰਦੇ ਨੇ, ਹਨਾ, ਬਾਰਨਯਾਰਡ ਮਿਲਟ, ਫੌਕਸਟੇਲ ਮਿਲਟ, ਜਿਹਨੂੰ ਅਸੀਂ ਕੋਦਰਾ ਕਹਿ ਦਿੰਦੇ ਆ, ਕੋਦਰੇ ਦੀ ਰੋਟੀ ਹੋ ਗਈ, ਜਿੱਦਾਂ ਕੁੱਟੂ ਦੇ ਆਟੇ ਦੀ ਰੋਟੀ ਹੋ ਗਈ, ਜਵਾਰ, ਬਾਜਰਾ, ਹਨਾ। ਤੁਸੀਂ ਮਹਾਰਾਸ਼ਟਰ ਚਲ ਜਾਓ, ਉੱਥੇ ਕੋਈ ਮੋਟਾ ਨਜ਼ਰ ਹੀ ਨਹੀਂ ਆਏਗਾ ਜੀ, ਹਨਾ। ਪੰਜਾਬ ਚ ਆ ਜਾਓ, ਸਾਰੇ ਹੱਟੇ ਕੱਟੇ। ਇੱਥੇ ਕੀ ਹੈ, ਕਣਕ ਚੱਲਦੀ ਹੈ ਔਰ ਰਾਈਸ ਚੱਲਦਾ ਜੀ। ਉੱਥੇ ਕੀ ਆ, ਉੱਥੇ ਜਵਾਰ ਬਾਜਰਾ ਚੱਲਦਾ। ਤੇ ਜਵਾਰ ਬਾਜਰੇ ਦੀ ਰੋਟੀ ਖਾਓ, ਉਹਦੇ ਨਾਲ ਤੁਹਾਡਾ ਕਾਰਬੋਹਾਈਡਰੇਟ ਆਪੇ ਉਹਦੇ 50% ਪਹਿਲਾਂ ਹੀ ਲੈਸ ਹੈ। ਹੁਣ ਆਪਾਂ ਥੋੜਾ ਜਿਹਾ ਉਧਰ ਇਲਾਜ ਵਾਲੇ ਪਾਸੇ ਆ ਜਾਈਏ। ਤੁਸੀਂ ਜਾਣੀ ਕਿ ਤੁਹਾਡੇ ਤੋਂ ਮੰਨ ਲਓ ਕੋਈ ਪੇਸ਼ੈਂਟ ਆ ਗਿਆ ਹੈਗਾ, ਫਿਰ ਉਹਦੀ ਟ੍ਰੀਟਮੈਂਟ ਲਈ ਸ਼ੁਰੂਆਤ ਕਿੱਥੋਂ ਹੁੰਦੀ ਹੈ? ਜਾਣੀ ਕਿ ਤੁਸੀਂ ਜਿਵੇਂ ਦੱਸਤਾ, ਅਲਟਰਾਸਾਊਂਡ ਤੋਂ ਪਤਾ ਲੱਗ ਗਿਆ ਵੀ ਹਾਂ ਇਹ ਪੇਸ਼ੈਂਟ ਨੂੰ ਸਮੱਸਿਆ ਹੈਗੀ ਹੈ, ਸ਼ੁਰੂਆਤ ਫਿਰ ਤੁਸੀਂ ਆਪਣੇ ਹਿਸਾਬ ਨਾਲ ਕਿਵੇਂ ਕਰਦੇ ਹੋ ਉਹਦੀ? ਦੇਖੋ, ਅਲਟਰਾਸਾਊਂਡ ਵੀ ਕਰਾ ਲਿਆ ਤੁਸੀਂ, ਕੁਝ ਬਲੱਡ ਟੈਸਟ ਨੇ, ਉਹਨੂੰ ਕਹਿੰਦੇ ਲੀਵਰ ਫੰਕਸ਼ਨ ਟੈਸਟ। ਜੀ। ਉਹਦੇ ਵਿੱਚ ਵੀ ਲੀਵਰ ਐਂਜ਼ਾਈਮਸ ਕਈਆਂ ਦੇ ਵਧੇ ਹੁੰਦੇ ਨੇ, ਕਈਆਂ ਦੇ ਲੀਵਰ ਐਂਜ਼ਾਈਮ ਬਿਲਕੁਲ ਠੀਕ ਹੁੰਦੇ ਨੇ। ਸਿਰਫ ਫੈਟੀ ਲੀਵਰ ਆਉਂਦਾ, ਅਲਟਰਾਸਾਊਂਡ ਐਂਜ਼ਾਈਮ ਠੀਕ ਆਉਂਦੇ ਨੇ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਫਿੱਟ ਹੈਗੇ ਹੋ। ਤੁਹਾਡਾ ਫੈਟੀ ਲੀਵਰ ਨਹੀਂ ਆਉਣਾ ਚਾਹੀਦਾ ਅਲਟਰਾਸਾਊਂਡ 'ਚ, ਠੀਕ ਹੈ ਨਾ। ਤੇ ਜੇ ਕੋਈ ਪੇਸ਼ੈਂਟ ਆਉਂਦਾ, ਮੇਰੇ ਕੋਲ ਤਾਂ ਪੇਸ਼ੈਂਟ ਫੈਟੀ ਲੀਵਰ ਗ੍ਰੇਡ 1, 2, 3, ਉਸ ਤੋਂ ਬਾਅਦ ਲੀਵਰ ਫਾਈਬਰੋਸਿਸ, ਸਿਰੋਸਿਸ, ਲੀਵਰ ਫੇਲੀਅਰ, ਜਾਣੀ ਕਿ ਬਹੁਤ ਸਾਰੀਆਂ ਬਿਮਾਰੀਆਂ ਜਦੋਂ ਹੋ ਜਾਂਦੀਆਂ ਉਸ ਤੋਂ ਬਾਅਦ ਆਉਂਦੇ ਆ। ਹਾਂ, ਉਸ ਮੇਰੇ ਕੋਲ ਤਾਂ ਬਿਲਕੁਲ ਜਦੋਂ ਕੰਨਾਂ ਨੂੰ ਹੱਥ ਲੱਗ ਗਏ ਹੁੰਦੇ ਨੇ ਨਾ, ਜਦੋਂ ਡਾਕਟਰ ਕਹਿੰਦੇ ਨੇ ਹੁਣ ਤੁਸੀਂ ਲੀਵਰ ਟ੍ਰਾਂਸਪਲਾਂਟ ਕਰਾ ਲਓ ਜੀ, ਤੇ ਉਹ ਪੇਟ 'ਚ ਇੰਨਾ ਪਾਣੀ ਭਰਿਆ ਹੁੰਦਾ ਹਨਾ, ਔਰ ਕੁਝ ਰਿਹਾ ਨਹੀਂ ਹੁੰਦਾ। ਲੀਵਰ ਕਹਿੰਦੇ ਨੇ ਫਾਈਬਰੋਸਕੈਨ ਇੱਕ ਟੈਸਟ ਹੁੰਦਾ, ਫਾਈਬਰੋਸਕੈਨ 'ਚ 75 kPa ਲਿਮਿਟ ਹੈ ਜੀ, ਜਿਸ ਤੋਂ ਬਾਅਦ ਲੀਵਰ ਦੀ 50 ਤੇ ਹੀ ਕਹਿ ਦਿੰਦੇ ਨੇ ਵੀ ਟ੍ਰਾਂਸਪਲਾਂਟ ਕਰਾ ਲਓ। ਤੇ ਮੇਰੇ ਕੋਲ ਪੇਸ਼ੈਂਟ ਆਉਂਦੇ ਨੇ, ਸ਼ਰਾਬ ਪੀ ਕੇ ਲੀਵਰ ਖਰਾਬ ਕੀਤਾ ਹੁੰਦਾ, ਖੂਨ ਦੀਆਂ ਉਲਟੀਆਂ ਵੀ ਕਰ ਚੁੱਕੇ ਹੁੰਦੇ ਨੇ। ਨਾਲ ਇਹ ਤਾਂ ਜ਼ਰੂਰੀ ਹੈ, ਹੁਣ ਜੀ ਤੁਸੀਂ ਸ਼ਰਾਬ ਦਾ ਜ਼ਿਕਰ ਕਰ ਰਹੇ ਹੋ, ਸ਼ਰਾਬ ਤਾਂ ਛੱਡਣੀ ਪੈਣੀ ਤਾਂ ਹੀ ਇਲਾਜ ਕੰਮ ਕਰੂਗਾ। ਸ਼ਰਾਬ ਤਾਂ ਸਭ ਤੋਂ ਪਹਿਲਾਂ ਹੈ ਜੀ। ਰੋਟੀ ਚਾਵਲ ਤਾਂ ਚਲੋ ਮੈਂ ਲੇਡੀਜ਼ ਵਾਸਤੇ ਕਹਿਤਾ, ਉਹ ਵੀ ਉਹਨਾਂ ਦਾ ਵੀ ਲੀਵਰ ਖਰਾਬ ਹੋ ਰਹੇ ਨੇ, ਰੋਟੀ ਚਾਵਲ ਕਰਕੇ ਹੋਏ ਨੇ। ਪਰ ਜਿਹੜੇ ਯੂਜ਼ਲੀ ਮੇਲਸ ਨੇ, ਉਹ ਸ਼ਰਾਬ ਕਰਕੇ ਲੀਵਰ ਖਰਾਬ ਕਰਾ ਕੇ ਬੈਠੇ ਨੇ। ਇਧਰੋਂ ਦਵਾਈ ਵੀ ਖਾਈ ਜਾਣ ਤੇ ਫਿਰ ਸ਼ਰਾਬ ਵੀ ਪੀ ਜਾਣ, ਉਹਦਾ ਅਸਰ ਨਹੀਂ ਹੈਗਾ ਕੋਈ। ਕੱਲ ਮੇਰੇ ਕਲੀਨਿਕ 'ਚ ਇੱਕ ਡਾਕਟਰ ਆਇਆ ਸੀਗਾ, ਤੇ ਉਹ ਡਾਕਟਰ MBBS ਡਾਕਟਰ ਸੀ, ਕਿਤੇ ਗਵਰਨਮੈਂਟ ਹਸਪੀਟਲ 'ਚ ਜੌਬ ਕਰਦਾ ਸੀ, ਤੇ ਸ਼ਰਾਬ ਪੀ ਕੇ ਲੀਵਰ ਖਰਾਬ ਕਰ ਲਿਆ। ਸ਼ਰਾਬ ਪੀਣ ਦਾ ਕਾਰਨ ਇੱਕ ਕਈ ਵਾਰੀ ਮੈਂਟਲੀ ਹੋ ਜਾਂਦਾ, ਬੰਦਾ ਡਿਪੈਂਡੈਂਟ ਹੋ ਜਾਂਦਾ ਜੀ, ਐਡਿਕਸ਼ਨ ਹੋ ਜਾਂਦੀ ਹੈ, ਤਾਂ ਉਹਨੂੰ ਸਟਰੋਂਗ ਬਣਨਾ ਪੈਣਾ, ਛੱਡਣੀ ਜ਼ਰੂਰੀ ਹੈ ਜੀ। ਤੇ ਉਹ ਫਿਰ ਅਸੀਂ ਕੁਝ ਜੜੀਆਂ ਬੂਟੀਆਂ ਨੇ, ਉਹ ਮੈਂ ਯੂਜ਼ ਕਰਦਾ ਜੀ, ਜਿੱਦਾਂ ਕੁਟਕੀ ਹੋ ਗਈ, ਹਨਾ, ਬ੍ਰਿੰਗਰਾਜ ਹੋ ਗਿਆ, ਮਕੋਏ ਹੋ ਗਿਆ, ਕਾਲਮੇਗ ਹੋ ਗਿਆ, ਹਨਾ। ਇਹ ਕਾਲਮੇਗ ਜਿਹੜੀਆਂ ਇੰਡੀਅਨ ਐਕਨੇਸ਼ੀਆ ਕਹਿੰਦੇ ਨੇ ਇਹਨੂੰ ਜੀ, ਬਹੁਤ ਵਰਲਡ ਦਾ ਸਭ ਤੋਂ ਬਿਟਰ, ਸਭ ਤੋਂ ਕੌੜੀ ਜੜੀ ਬੂਟੀ ਹੈ ਕਾਲਮੇਗ। ਉਹਦੇ ਫਿਰ ਅਸੀਂ ਕੈਪਸੂਲ ਦਿੰਦੇ ਆ, ਉਹਨੂੰ ਚੂਰਨ ਨਹੀਂ ਦਿੰਦੇ। ਅੱਛਾ, ਉਹਨੂੰ ਬਣਾ ਕੇ? ਹਾਂ, ਠੀਕ ਹੈ। ਤੁਸੀਂ ਆਪਣੇ ਤੌਰ ਤੇ ਬਣਾਉਂਦੇ ਪ੍ਰੋਡਕਟ? ਮੇਰੇ ਕੋਲ ਕਰੀਬ 1000 ਪ੍ਰੋਡਕਟ ਨੇ ਆਪਣੇ ਪਲੈਨਟ ਆਯੁਰਵੇਦਾ ਦੇ ਨਾਮ ਤੋਂ। ਜੀ, ਜਾਨੀ ਕਿ ਤੁਸੀਂ ਉਹ ਆਪ ਹੀ ਬਣਾਏ ਸਾਰੇ? ਸਭ ਮੇਰੀ ਫੈਕਟਰੀ ਹੈ, ਮੇਰੇ ਕੋਲ 100 ਬੰਦੇ ਕੰਮ ਕਰਦੇ ਨੇ। ਅੱਛਾ ਜੀ। ਮੈਂ ਪੂਰੇ ਵਰਲਡ ਵਾਈਡ 35-40 ਲੋਕੇਸ਼ਨਾਂ ਤੇ, ਇੰਡੀਆ 'ਚ 35-40 ਵਰਲਡ ਵਾਈਡ ਸਾਡੇ ਸੈਂਟਰਸ ਨੇ, ਉੱਥੇ ਦਵਾਈਆਂ ਅਵੇਲੇਬਲ ਨੇ। ਆਨਲਾਈਨ ਪੇਸ਼ੈਂਟ ਨੂੰ ਅਸੀਂ ਦੇਖਦੇ ਆ ਜੀ, ਡਾਕਟਰਸ ਦੇਖਦੇ ਨੇ, ਤੇ ਅਸੀਂ ਵੀਡੀਓ ਕੰਸਲਟੇਸ਼ਨਾਂ ਕਰਦੇ ਆ ਜੀ। ਲੋਕੀ ਵੈਬਸਾਈਟ ਤੇ ਜਾਂਦੇ ਨੇ planetayurveda.com, ਉੱਥੇ ਜਾ ਕੇ ਫੇਸ ਟੂ ਫੇਸ ਸਾਡੀ ਵੀਡੀਓ ਕੰਸਲਟੇਸ਼ਨ। ਇਹ ਤਾਂ ਬਹੁਤ ਯੂਨੀਕ ਚੀਜ਼ ਤੁਸੀਂ ਦੱਸੀ ਕਿ ਪ੍ਰੋਡਕਟ ਤੁਸੀਂ ਆਪ ਕ੍ਰੀਏਟ ਕਰ ਰਹੇ ਹੋ। ਮੈਨੂੰ ਲੱਗਦਾ ਕਿ ਇਹਦੇ ਨਾਲ ਅਥੈਂਟਿਸਿਟੀ ਵੱਧ ਜਾਂਦੀ ਉਸ ਚੀਜ਼ ਦੀ, ਵੀ ਜਿਹਦੇ ਪ੍ਰੋਡਕਟ ਆਪ ਹੀ ਕ੍ਰੀਏਟ ਕਰਨੇ ਪਏ, ਕਿਉਂਕਿ ਮੈਨੂੰ ਲੱਗਿਆ ਕਿ ਜੇ ਮੈਂ ਮਾਰਕੀਟ ਤੋਂ ਲਵਾਂ, ਉਹ ਪ੍ਰਾਈਸ ਦੇ ਚੱਕਰਾਂ 'ਚ ਮੈਨੂਫੈਕਚਰ ਜਿਹੜੇ ਨੇ ਨਾ, ਫਿਰ ਰੇਟ ਜਿਹੜੇ ਨੇ ਉਹ ਜ਼ਿਆਦਾ ਨੇ, ਔਰ ਜਾਂ ਰੇਟ ਸਸਤੇ ਨੇ, ਆਊਟਪੁੱਟ ਉਸ ਤਰੀਕੇ ਦੀ ਨਹੀਂ ਹੈ, ਕਿਉਂਕਿ ਸਮਾਨ ਵੇਚਣ ਵਾਲਾ ਕੰਮ ਹੈ, ਮਿਲਾਵਟ ਵਾਲਾ ਕੰਮ ਹੋ ਜਾਂਦਾ। ਹਾਂ, ਇਸ ਲਈ ਬੈਟਰ ਇਹ ਹੈ ਕਿ ਉਹਨੂੰ ਆਪ ਹੀ ਬਣਾਓ। ਅਸੀਂ ਆਪ ਬਣਾਵਾਂਗੇ, ਆਪਣੇ ਫੈਮਿਲੀ ਵਾਸਤੇ ਵੀ ਉਹੀ ਦੇਵਾਂਗੇ, ਆਪਣੇ ਫਰੈਂਡਸ ਵਾਸਤੇ ਵੀ ਉਹੀ ਦੇਵਾਂਗੇ, ਆਪ ਵੀ ਉਹੀ ਖਾਵਾਂਗੇ। ਜੇ ਸਾਨੂੰ ਕੋਈ ਪ੍ਰੋਬਲਮ ਹੋਏ, ਅਸੀਂ ਬੈਸਟ ਬਣਾਵਾਂਗੇ। ਇਸ ਲਈ ਫਿਰ ਮੈਂ ਡਿਸਾਈਡ ਕੀਤਾ, ਜਦ ਮੈਂ ਆਪ ਹੀ ਆਪਣੇ ਵਾਸਤੇ ਚੀਜ਼ਾਂ ਬਣਾ ਰਿਹਾ, ਆਪਣੇ ਪੇਸ਼ੈਂਟ ਲਈ, ਤੇ ਕਿਉਂ ਨਾ ਅਸੀਂ ਪੂਰੇ ਪਲੈਨਟ ਤੇ ਇਹਨੂੰ ਸਪਰੈਡ ਕਰੀਏ। ਜੀ ਜੀ। ਤੇ ਇਸ ਤਰੀਕੇ ਨਾਲ ਸਾਡੀਆਂ ਲੋਕੇਸ਼ਨ ਸਾਰੇ ਵਰਲਡ 'ਚ ਹੈਗੀਆਂ ਨੇ, ਵੈਬਸਾਈਟ 'ਤੇ ਸਾਰਾ ਕੁਝ ਲਿਸਟਡ ਹੈ, ਤੁਸੀਂ ਦੇਖ ਸਕਦੇ ਹੋ। ਔਰ
ਇਹ ਇੱਕ ਪਾਊਡਰ ਹੈ, ਉਹਦਾ ਨਾਮ ਯਕ੍ਰਿਤ ਪਲੀਹਾਂਤਕ ਚੂਰਨ ਜੀ। ਉਹਦਾ ਨਾਮ ਬੜਾ ਕਲਾਸੀਕਲ ਰੱਖਿਆ ਹੈ। ਮੈਂ ਉਹੀ ਸੋਚ ਰਿਹਾ ਸੀਗਾ ਤੇ ਲਿਵਰ ਨੂੰ ਡਿਟੌਕਸ ਕਰਨ ਵਾਸਤੇ ਜੀ। ਜਿਹੜਾ ਤਾਂ ਕੋੜਾ ਖਾ ਸਕਦਾ ਹੈ, ਉਹਦੇ ਲਈ ਤਾਂ ਚੂਰਨ ਹੈ। ਜੀ। ਜਿਹੜਾ ਨਹੀਂ ਖਾ ਸਕਦਾ ਉਹਨੂੰ ਅਸੀਂ ਦਿੰਦੇ ਆ ਕੈਪਸੂਲ ਦੇ ਦਿੰਦੇ, ਲਿਵਰ ਡਿਟੌਕਸ ਕੈਪਸੂਲ। ਉਹ ਕੈਪਸੂਲ ਖਾ ਲਵੇ ਤਾਂ ਉਹੀ ਅਸਰ ਕਰੂਗਾ। ਹਾਂਜੀ ਹਾਂ ਸਰ, ਇਹ ਬੇਸਿਕਲੀ ਹੁਣ ਜਿੱਦਾਂ ਤੁਸੀਂ ਲੀਵਰ ਲਈ ਦੱਸਿਆ, ਇਹ ਸਿਰਫ ਚੂਰਨ ਤੇ ਉਹੀ ਕੈਪਸੂਲਸ ਹੀ ਆ ਜਾਂ ਹੋਰ ਵੀ ਮੈਡੀਸਿਨ ਖਾਣੀ ਪੈਂਦੀ ਹੈ? ਦੇਖੋ, ਮੇਰੇ ਕੋਲ ਜਿਹੜੇ ਆਉਂਦੇ ਨੇ ਬਹੁਤ ਜ਼ਿਆਦਾ ਅਗਲੀ ਸਟੇਜ ਵਾਲੇ ਪੇਸ਼ੈਂਟ ਦਾ ਦੱਸਿਆ ਨਾ, ਕਿਸੇ ਨੂੰ ਲਿਵਰ ਸਿਰੋਸਿਸ ਹੋ ਗਿਆ, ਕਿਸੇ ਨੂੰ ਫਾਈਬਰੋਸਿਸ ਹੋ ਗਿਆ, ਤੇ ਜਿਹਨਾਂ ਦਾ ਲਿਵਰ ਟ੍ਰਾਂਸਪਲਾਂਟ ਦੀ ਸਮੱਸਿਆ ਆ ਗਈ, ਹੁਣ ਉਹਨਾਂ ਨੂੰ ਵੀ ਅਸੀਂ ਇਹ ਦਵਾਈਆਂ ਦੇ ਕੇ 5-7-10 ਦਵਾਈਆਂ ਇਕੱਠੀਆਂ ਦਿੰਦੇ ਹਾਂ, ਫਿਰ ਉਹਨਾਂ ਨੂੰ ਠੀਕ ਕਰਦੇ ਹਾਂ। ਪਰ ਜੇ ਤੁਹਾਡੀ ਇਨੀਸ਼ੀਅਲ ਸਟੇਜ ਹੈ, ਉਹ ਤੁਸੀਂ ਡਾਈਟ ਨਾਲ ਰਿਵਰਸ ਕਰ ਸਕਦੇ ਹੋ, ਉਹ ਤੁਸੀਂ ਸਿੰਪਲ ਲਾਈਫ ਸਟਾਈਲ ਚੇਂਜਸ ਨਾਲ ਰਿਵਰਸ ਕਰ ਸਕਦੇ ਹੋ। ਥੋੜੀ ਬਹੁਤ ਇੱਕ ਅੱਧੀ ਦਵਾਈ, ਜਿੱਦਾਂ ਹੁਣ ਯਕ੍ਰਿਤ ਪਲੀਹਾਂਤਕ ਜਾਂ ਲਿਵਰ ਡਿਟੌਕਸ ਕੈਪਸੂਲ ਹੈ, ਇਸ ਤੇ ਅਸੀਂ ਹੁਣ ਰਿਸਰਚ ਵੀ ਕਰਵਾਈ ਹੈ ਆਪਣੇ ਇੰਸਟੀਚਿਊਟ ਤੋਂ, ਬੈਂਗਲੌਰ 'ਚ ਇੰਸਟੀਚਿਊਟ ਹੈ, ਉਹਨਾਂ ਨੇ 3 ਮਹੀਨੇ 4 ਮਹੀਨੇ ਦੀ ਰਿਸਰਚ ਕੀਤੀ ਹੈ 50 ਪੇਸ਼ੈਂਟਸ ਤੇ। ਮੈਂ ਤਾਂ 25 ਸਾਲਾਂ ਤੋਂ ਕਰ ਹੀ ਰਿਹਾ, ਪਰ ਉਹਨਾਂ ਨੇ ਰਿਸਰਚ ਕਰਕੇ ਹੁਣ ਪਬਲਿਸ਼ ਕਰਤੀ, ਮੋਹਰ ਲਾਤੀ। ਹਾਂ, WHO 'ਚ ਅਸੀਂ ਉਹ ਕਰਾਈ ਹੈ, ਜੀ ਜੀ ਜੀ, ਲਿਸਟਡ ਵੀ ਹੈ। ਪਰ ਉਹ ਮੈਂ 25 ਸਾਲਾਂ ਤੋਂ ਕਰ ਰਿਹਾ, ਅਸੀਂ ਤਾਂ ਹਜ਼ਾਰਾਂ ਹੀ ਕੇਸ ਦੇਖੇ ਨੇ। ਤੇ ਲਿਵਰ ਸਿਰੋਸਿਸ ਜਿਹੜਾ ਹੈਗਾ, ਉਹ ਲਾਸਟ ਸਟੇਜ ਹੈ, ਉਹਨੂੰ ਵੀ ਰਿਵਰਸ ਕੀਤਾ ਜਾ ਸਕਦਾ ਆਯੁਰਵੇਦ ਦੇ ਨਾਲ। ਪਰ ਜੇ ਤੁਹਾਨੂੰ ਫੈਟੀ ਲਿਵਰ ਆ ਗਿਆ, ਬੇਸਿਕ ਦੀਆਂ ਚੀਜ਼ਾਂ ਨੇ, ਤੁਸੀਂ 1-2 ਦਵਾਈਆਂ ਖਾ ਕੇ ਨਾਲ ਆਪਣਾ ਲਾਈਫ ਸਟਾਈਲ ਚੇਂਜ ਕਰਕੇ ਤੇ ਕਾਰਬੋਹਾਈਡਰੇਟ ਘਟਾ ਕੇ ਤੇ ਤੁਸੀਂ ਠੀਕ ਕਰ ਸਕਦੇ। ਪਰਹੇਜ਼ ਜ਼ਰੂਰੀ ਹੈ ਇਹਦੇ ਵਿੱਚ। ਪਰਹੇਜ਼, ਆਯੁਰਵੇਦ ਦੀ ਕਹਾਵਤ ਹੈ, ਪੱਥੇ ਸੱਤੀ ਗਦਾਰ ਤਸੇ ਕਿਮ ਔਸ਼ਧ ਨਿਸ਼ੇਵਨਮ, ਪੱਥੇ ਅਸੱਤੀ ਗਦਾਰ ਤਸੇ ਕਿਮ ਔਸ਼ਧ ਨਿਸ਼ੇਵਨਮ। ਜੇ ਤੁਸੀਂ ਪਰਹੇਜ਼ ਕਰ ਲਿਆ ਤਾਂ ਦਵਾਈ ਦੀ ਲੋੜ ਨਹੀਂ ਪੈਣੀ, ਜੇ ਤੁਸੀਂ ਪਰਹੇਜ਼ ਨਹੀਂ ਕੀਤਾ ਤਾਂ ਵੀ ਦਵਾਈ ਦੀ ਲੋੜ ਨਹੀਂ ਪੈਣੀ, ਕਿਉਂਕਿ ਉਹਦਾ ਕੋਈ ਫਾਇਦਾ ਹੀ ਨਹੀਂ ਹੋਣਾ, ਤੁਸੀਂ ਉਸ ਜੋਗੇ ਰਹਿਣਾ ਨਹੀਂ, ਉਸ ਹਿਸਾਬ ਨਾਲ। ਤੇ ਇਸ ਲਈ ਪਰਹੇਜ਼ ਬਹੁਤ ਜ਼ਰੂਰੀ ਜੀ। ਡਾਕਟਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ, ਭਾਰਤ ਦੇ ਵਿੱਚ ਕਿੱਥੇ ਕਿੱਥੇ ਆਪਣੇ ਥਾਵਾਂ ਹੈਗੀ ਜਿੱਥੋਂ ਤੱਕ ਲੋਕ ਪਹੁੰਚ ਕਰ ਸਕਦੇ ਨੇ? ਸਾਡੇ ਸਾਰੇ ਮੇਜਰ, ਅਗਰ ਤੁਸੀਂ 30-35 ਲੋਕੇਸ਼ਨਾਂ ਨੋਟ ਕਰੋ ਤੇ ਮੇਜਰ ਸਿਟੀਜ਼ ਦਾ ਕਵਰ ਹੋ ਹੀ ਗਏ। ਜੀ ਜੀ। ਸਾਰੇ ਦਿੱਲੀ, ਬੰਬੇ, ਹੈਦਰਾਬਾਦ, ਬੈਂਗਲੌਰ, ਚੇਨਈ, ਕਲਕੱਤਾ, ਇਹ ਸਾਰੇ ਮੇਜਰ ਸਿਟੀ ਜਿਹੜੇ ਨੇ ਉਹ ਕਵਰਡ ਨੇ ਜੀ। ਉਹਨਾਂ ਸਾਡੇ ਸੈਂਟਰਸ ਹੈਗੇ ਨੇ, ਤੁਸੀਂ ਵੈਬਸਾਈਟ ਤੇ ਜਾ ਕੇ ਸਾਰੀ ਲੋਕੇਸ਼ਨਾਂ ਹੈਗੀਆਂ ਨੇ, ਉੱਥੇ ਤੁਸੀਂ ਦੇਖ ਸਕਦੇ ਹੋ। ਇੰਟਰਨੈਸ਼ਨਲੀ ਵੀ ਕਈ ਕੰਟਰੀਜ਼ ਨੇ ਜਿਨ੍ਹਾਂ 'ਚ ਸਾਡੇ ਸੈਂਟਰਸ ਹੈਗੇ ਨੇ, ਤੁਸੀਂ ਇਮੀਡੀਏਟਲੀ ਉੱਥੋਂ ਵੀ ਜਾ ਕੇ, ਜਾਣ ਦੀ ਲੋੜ ਨਹੀਂ, ਸਿੱਧਾ ਤੁਸੀਂ ਵੈਬਸਾਈਟ ਤੇ ਜਾਓ, ਆਨਲਾਈਨ ਕੰਸਲਟ ਕਰੋ, ਸਾਡੇ ਡਾਕਟਰ ਤੁਹਾਡੇ ਨਾਲ ਫੇਸ ਟੂ ਫੇਸ ਗੱਲ ਕਰ ਲੈਣਗੇ। ਈਜ਼ੀ ਹੋ ਗਿਆ ਇੰਟਰਨੈਟ। ਦਵਾਈ ਤੁਹਾਨੂੰ 3 ਦਿਨਾਂ 'ਚ, ਤੁਸੀਂ ਵਰਲਡ ਦੇ ਕਿਸੇ ਵੀ ਕੋਨੇ ਤੇ ਹੋ, 3-4 ਦਿਨਾਂ ਦਵਾਈ ਘਰ ਪਹੁੰਚ ਜਾਏਗੀ। ਬਿਲਕੁਲ ਆਸਾਨ ਹੋ ਗਿਆ ਇੰਟਰਨੈਟ ਦਾ ਵੀ, ਕਿਉਂਕਿ ਯੁੱਗ ਹੈਗਾ ਤੇ ਉਸ ਹਿਸਾਬ ਨਾਲ ਆਸਾਨੀ ਨਾਲ ਪਹੁੰਚ ਹੋ ਜਾਂਦੀ ਹੈ। ਔਰ ਮੈਂ ਖੁਦ ਵੀ ਕਈ ਜਗ੍ਹਾ ਸੈਮੀਨਾਰ ਕਰਦਾ, ਵਰਲਡ 'ਚ ਟਰੈਵਲ ਕਰਦਾ, ਉੱਥੇ ਡਾਕਟਰਸ ਜਿਹੜੇ ਨੇ ਉਹਨਾਂ ਨੂੰ ਮੈਂ ਸੈਮੀਨਾਰ ਕਰਕੇ ਇਹਦੇ ਬਾਰੇ, ਆਯੁਰਵੇਦ ਬਾਰੇ ਪੜ੍ਹਾਉਣਾ, ਤੇ ਇਹਦੇ ਬਾਰੇ ਇਹ ਅਲੱਗ ਤਰੀਕੇ ਦਾ ਐਕਸਪੀਰੀਅੰਸ ਹੋਵੇ। ਉਹ ਅਲੱਗ ਹੈ, ਉਹ ਸਾਡੀ ਅਕੈਡਮੀ ਹੈਗੀ ਹੈ, ਕਿਉਂਕਿ ਮੈਂ ਚਾਹੁੰਦਾ ਇੱਕ ਸਕੂਲ ਵੀ ਹੋਣਾ ਚਾਹੀਦਾ, ਅਕੈਡਮੀ ਹੋਣੀ ਚਾਹੀਦੀ। ਨਹੀਂ ਸਰ, ਇਹ ਬਹੁਤ ਜ਼ਰੂਰੀ ਗੱਲ ਆ, ਕਿਉਂਕਿ ਕਿਉਂਕਿ ਆਯੁਰਵੇਦ ਨੂੰ ਛੱਡ ਕੇ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਉਹ ਆਸਾਨ ਤਰੀਕਾ ਲੱਭ ਲੈਂਦੇ ਨੇ ਐਲੋਪੈਥੀ ਦਾ ਵੀ, ਈਜ਼ੀਲੀ ਹੋ ਜਾਵੇ, ਪਰ ਉਹਦੇ ਨਾਲ ਇਹ ਵੀ ਹੁੰਦਾ ਨਾ ਕਿ ਇੱਕ ਦਵਾਈ ਖਾਣੇ ਤਾਂ ਬਿਮਾਰੀਆਂ ਉਹਦੇ ਨਾਲ ਹੋਰ ਵੀ ਹੁੰਦੀਆਂ। ਇਹ ਜਿਹੜਾ ਸਾਡਾ ਤਰੀਕਾ ਇਹ ਜ਼ਿਆਦਾ ਆਸਾਨ ਹੈ, ਕਿਉਂਕਿ ਇਹਦੇ 'ਚ ਕੁਝ ਨਹੀਂ ਕਰਨਾ, ਸਿਰਫ ਡਾਈਟ ਨੂੰ ਚੇਂਜ ਕਰਨਾ, ਲਾਈਫ ਸਟਾਈਲ ਚੇਂਜ ਕਰਨਾ, ਥੋੜਾ ਐਕਸਰਸਾਈਜ਼ ਕਰਨੀ ਹੈ, ਯੋਗਾ ਕਰਨਾ, ਉਹਦੇ ਨਾਲ ਠੀਕ ਹੋ ਜਾਣਾ ਜੀ। ਦੂਜੇ ਤਰੀਕੇ ਨਾਲ ਤੁਹਾਨੂੰ ਉਹਨਾਂ ਨੇ ਕੁਝ ਨਹੀਂ ਕਹਿਣਾ, ਤੁਸੀਂ ਕਹਿਣਾ ਜੋ ਮਰਜ਼ੀ ਖਾਈ ਪੀ ਜਾਓ, ਉਹ ਦਵਾਈਆਂ ਦੀ ਲਿਸਟ ਬਣਾ ਕੇ ਦੇ ਦੇਣੀ, ਦਵਾਈਆਂ ਖਾਈ ਜਾਓ, ਉਹ ਹੌਲੀ ਹੌਲੀ ਬੰਦਾ ਬਿਮਾਰ ਹੋ ਜਾਂਦਾ। ਠੀਕ ਹੈ ਨਾ, ਇਸ ਲਈ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਮੈਂ ਬੁੱਕਸ ਵੀ ਲਿਖੀਆਂ ਨੇ ਜੀ, ਕਈ ਕੰਟਰੀਜ਼, ਕਈ ਟਰਾਂਸਲੇਟਡ ਹੋਈਆਂ ਨੇ, ਕਈ ਕੰਟਰੀਜ਼ ਯੂਰਪ ਦੇ, ਤੇ ਫਰਾਂਸ 'ਚ ਹੋ ਗਈਆਂ, ਜਰਮਨੀ 'ਚ ਹੋ ਗਈਆਂ ਜੀ, ਪੋਰਚੁਗਲ 'ਚ ਹੋ ਗਈਆਂ, ਲਾਟਵੀਆ, ਜਰਮਨੀ, ਅੰਦਰ ਚੈਕ ਰਿਪਬਲਿਕ ਜੀ, ਇਟਾਲੀਅਨ, ਇਸ ਮੈਸੀਡੋਨੀਅਨ ਇੱਕ ਛੋਟਾ ਜਿਹਾ ਕੰਟਰੀ ਹੈ ਮੈਸੀਡੋਨੀਆ, ਉੱਥੇ ਅਸੀਂ 25 ਸਾਲ ਤੋਂ ਕੰਮ ਕਰ ਰਹੇ ਹਾਂ ਜੀ, ਛੋਟੇ ਅਲੈਗਜ਼ੈਂਡਰ ਦਾ ਦੇਸ਼ ਹੈ। ਤੇ ਇੱਦਾਂ ਕਈ ਦੇਸ਼ਾਂ 'ਚ ਅਸੀਂ ਬੁੱਕਸ ਜਿਹੜੀਆਂ ਨੂੰ ਟਰਾਂਸਲੇਟ ਕਰਕੇ ਉੱਥੇ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ ਆਯੁਰਵੇਦ ਦਾ। ਔਰ ਬੇਸਿਕ ਤਾਂ ਗੱਲ ਇਹੀ ਹੈ ਕਿ ਸਾਡਾ ਸਰੀਰ ਜਿਹੜਾ ਇਸ ਦੁਨੀਆ ਦਾ ਇੱਕ ਛੋਟਾ ਜਿਹਾ ਅੰਗ ਹੈ, ਜੋ ਪਿੰਡੇ ਸਾਹਿਬ ਬ੍ਰਹਮੰਡੇ, ਜੋ ਬ੍ਰਹਮੰਡੇ ਸਾਹਿਬ ਪਿੰਡੇ, ਹਨਾ, ਜੋ 5 ਤੱਤਵ ਦੁਨੀਆ 'ਚ ਨੇ ਉਹੀ ਸਾਡੇ ਅੰਦਰ ਨੇ। ਜਿੱਦਾਂ ਅਸੀਂ ਕਹਿੰਦੇ ਓਮ ਪੂਰਨਮਦਾ ਪੂਰਨਮਿਦਮ ਪੂਰਨਾਤ ਪੂਰਨਮੁਦਚਤੇ ਪੂਰਨਸਯ ਪੂਰਨਮਾਦਾਏ ਪੂਰਨਮੇਵਾ ਵਿਸ਼ਿਸ਼ਯਤੇ, ਇਹ ਸੰਸਕ੍ਰਿਤ ਦਾ ਸ਼ਲੋਕ ਹੈ। ਜੇ ਅਸੀਂ ਸਮੁੰਦਰ 'ਚੋਂ ਇੱਕ ਬਾਲਟੀ ਕੱਢ ਲਈਏ ਪਾਣੀ ਦੀ, ਤੇ ਬਾਲਟੀ ਜਿਹੜੀ ਹੈ ਉਹ ਖਾਲੀ ਸੀ, ਭਰ ਗਈ, ਸਮੁੰਦਰ ਵੀ ਭਰਿਆ ਸੀ, ਭਰਿਆ ਹੀ ਰਹਿ ਗਿਆ, ਬਿਲਕੁਲ ਖਾਲੀ ਤਾਂ ਨਹੀਂ ਹੋਇਆ, ਉਹਦੇ ਗੁਣ ਉਹਦੇ 'ਚ ਆ ਗਏ ਜੀ। ਅਸੀਂ ਵੀ ਇਸ ਵਿਸ਼ਵ ਦਾ ਇੱਕ ਰੂਪ ਆ, ਅਸੀਂ ਰਿਪਰੈਜ਼ੈਂਟ ਕਰਦੇ ਹਾਂ ਇਸ ਯੂਨੀਵਰਸ ਨੂੰ, ਜਿਹੜਾ ਪ੍ਰਿਥਵੀ, ਜਲ, ਵਾਯੂ, ਆਕਾਸ਼, ਅਗਨੀ ਹੈ, ਪੂਰੇ ਵਿਸ਼ਵ 'ਚ ਵੀ ਉਹ ਫੈਲੇ ਹੋਏ ਨੇ, ਸਾਡੇ ਅੰਦਰ ਵੀ ਉਹੀ ਰੂਪ ਹੈ, ਤੇ ਪਲੱਸ ਇੱਕ ਆਤਮਾ ਜੀ।
ਬਿਲਕੁਲ ਪੰਜ ਤੱਤ ਤੇ ਆਤਮਾ ਇਹ ਬਣ ਗਿਆ ਪੁਰਸ਼ ਸਰੀਰ। ਤੇ ਜੇ ਆਤਮਾ ਕੱਢ ਦੋ ਤਾਂ ਮਿੱਟੀ ਹੈ ਹਨਾ। ਪੰਜ ਤੱਤ ਚ ਮਿਲ ਗਏ, ਇਹ ਉੱਥੇ ਦਾ ਉੱਥੇ ਰਹਿ ਗਿਆ, ਆਤਮਾ ਨਿਕਲ ਗਈ। ਤੇ ਅਸੀਂ ਕਿਹਦਾ ਇਲਾਜ ਕਰਦੇ ਹਾਂ? ਮਨ, ਆਤਮਾ ਔਰ ਸਰੀਰ। ਤੇ ਆਯੁਰਵੇਦ ਬੜੀ ਹੀ ਵਧੀਆ ਸਾਇੰਸ ਹੈ। ਇਹਦੇ ਪ੍ਰਿੰਸੀਪਲ ਜੇ ਤੁਸੀਂ ਸਮਝੋਗੇ ਤਾਂ ਤੁਸੀਂ ਕਹੋਗੇ ਤਾਂ ਮਿਰੇਕਲ ਹੈਗੀ ਆ, ਤੇ ਮੈਂ ਕਦੀ ਬਿਮਾਰ ਹੋ ਹੀ ਨਹੀਂ ਸਕਦਾ। ਤੁਸੀਂ 100 ਸਾਲ ਤੱਕ ਬਿਨਾਂ ਬਿਮਾਰੀ ਤੋਂ ਤੁਸੀਂ ਚੱਲ ਸਕਦੇ ਹੋ। ਸਿਰਫ ਇਹਦੇ ਪ੍ਰਿੰਸੀਪਲਸ ਨੂੰ ਅੰਡਰਸਟੈਂਡ ਕਰਨ ਦੀ ਲੋੜ ਹੈ। ਤੁਸੀਂ ਸਰ ਇੱਕ ਸ਼ਬਦ ਵਰਤਿਆ ਮਿਰੇਕਲ, ਇਹਦੇ ਨਾਲ ਜਾਦੂ ਹੁੰਦੇ ਦੇਖੇ ਤੁਸੀਂ? ਬਿਲਕੁਲ, ਰੋਜ਼ ਦੇਖਦੇ ਆ। ਪਰ ਉਹਦੇ 40-50 ਪੇਸ਼ੈਂਟ ਦੇਖਦਾ ਆਪਣੇ ਕਲੀਨਿਕ 'ਚ, ਆਪਣੇ ਹੱਥਾਂ ਨਾਲ ਰੋਜ਼ ਦੇਖਦਾ। ਤੇ ਐਸੇ ਪੇਸ਼ੈਂਟ ਮੈਂ ਦੇਖੇ ਜੀ ਜਿਹੜੇ ਕਿ ਡਾਕਟਰਾਂ ਨੇ ਜਵਾਬ ਦਿੱਤੇ ਸੀ, ਜਿਹੜੇ ਕਿ ਆਲਮੋਸਟ ਆਪ ਵੀ ਆਪਣੇ ਆਪ ਨੂੰ ਜਵਾਬ ਦੇ ਚੁੱਕੇ ਸੀ ਕਿ ਮੈਂ ਠੀਕ ਨਹੀਂ ਹੋ ਸਕਦਾ। ਤੇ ਜਿਹੜੇ ਕਿ ਇਨਕਿਉਰੇਬਲ ਨੇ, ਤੇ ਉਹ ਕਿਉਰ ਹੁੰਦੇ ਦੇਖੇ। ਮੈਂ ਉਹਨਾਂ ਨੂੰ ਹਫ਼ਤੇ 'ਚ ਕਿਉਰ ਹੁੰਦੇ ਦੇਖਿਆ। ਜਾਂ ਤਾਂ ਹੋਏ ਨਾ ਵੀ ਮੈਂ ਸਾਲ ਦਵਾਈ ਦਿੱਤੀ ਹੋਏ, 2 ਸਾਲ ਦਵਾਈ ਦਿੱਤੀ, 1 ਹਫ਼ਤਾ ਦਵਾਈ ਦੇਖੀ, ਇਨਕਿਉਰੇਬਲ ਪ੍ਰੋਬਲਮ ਹੈ। ITP ਨਾਮ ਦੀ ਇੱਕ ਬਿਮਾਰੀ ਹੈ, ਥ੍ਰੋਮਬੋਸਾਈਟੋਪੀਨੀਆ, ਪਲੇਟਲੇਟ ਬਹੁਤ ਘੱਟ ਜਾਂਦੇ ਨੇ। ਮੈਂ ਇੱਕ ਬੱਚੇ ਨੂੰ ਦਿੱਤਾ, ਉਹ 2 ਦਿਨਾਂ 'ਚ ਠੀਕ ਹੋ ਗਿਆ। ਉਹ 6 ਮਹੀਨੇ ਸਾਲ ਤੋਂ ਹਸਪੀਟਲਾਂ ਦੇ ਚੱਕਰ ਹੀ ਲਾ ਰਹੇ ਸੀ। ਉਸ ਤੋਂ ਬਾਅਦ ਮੈਂ ਉਸ 'ਤੇ ਕੰਮ ਕੀਤਾ, ਕਮ ਸੇ ਕਮ ਮੈਂ ਹਜ਼ਾਰਾਂ ਹੀ ਪੇਸ਼ੈਂਟ ਦੇਖ ਚੁੱਕਾ। ਅਲਸਰੇਟਿਵ ਕੋਲਾਈਟਸ, ਅੰਤੜੀਆਂ ਦੀ ਇੱਕ ਸੋਜਿਸ਼ ਹੁੰਦੀ ਹੈ, ਉਹ ਅਲਸਰੇਟਿਵ ਕੋਲਾਈਟਸ ਦੇ ਪਤਾ ਨਹੀਂ ਕਿੰਨੇ ਹਜ਼ਾਰਾਂ ਪੇਸ਼ੈਂਟ ਠੀਕ ਹੋ ਗਏ, ਜਿਹੜੇ ਕਿ ਦਵਾਈਆਂ ਹੁਣ ਖਾ ਹੀ ਨਹੀਂ ਰਹੇ। ਸਾਰਕੋਇਡੋਸਿਸ ਬਿਮਾਰੀ ਠੀਕ ਨਹੀਂ ਹੁੰਦੀ, ਸਟੀਰੋਇਡ ਖਾਈ ਜਾਂਦੇ ਨੇ ਲੋਕੀ, ਉਹ ਬਿਨਾਂ ਗੋਲੀਆਂ ਪੱਕੀਆਂ ਲਾ ਦਿੰਦੇ ਨੇ, ਫਿਰ ਪੱਕੀਆਂ ਲਾਈਫ ਲੌਂਗ ਪੱਕੀਆਂ ਗੋਲੀਆਂ ਲੱਗੀਆਂ, ਖਾਣੀ ਪੈਣੀ ਹੈ ਜੀ ਤੁਹਾਨੂੰ। ਆਪਰੇਸ਼ਨ ਹੋ ਰਹੇ ਨੇ ਲੋਕਾਂ ਦੇ, ਸਰਜਰੀਆਂ ਹੋ ਰਹੀਆਂ ਨੇ। ਤੇ ਮੈਂ ਤਾਂ ਮਿਰੇਕਲਸ ਦੇਖ ਰਿਹਾ, ਰੋਜ਼ ਦੇਖ ਰਿਹਾ। ਔਰ ਉਹ ਬੜੇ ਸਿੰਪਲ ਚੀਜ਼ਾਂ ਨਾਲ, ਕਦੀ ਗ੍ਰੀਨ ਜੂਸ ਦੇਤਾ, ਕਿਸੇ ਰੈੱਡ ਜੂਸ ਦੇਤਾ। ਗ੍ਰੀਨ ਜੂਸ ਕੀ ਧਨੀਏ ਦਾ ਰਸ ਪੀ ਲਓ ਹਨਾ, ਉਹਦੇ 'ਚ ਤੁਸੀਂ ਪਾਲਕ ਦਾ ਰਸ ਪਾ ਲਓ, ਉਹਦੇ 'ਚ ਹੋਰ ਗ੍ਰੀਨ ਜਿਹੜੇ ਪੱਤਿਆਂ ਦਾ ਰਸ ਪਾ ਲਓ। ਤੇ ਰੈੱਡ ਜੂਸ 'ਚ ਅਨਾਰ ਦਾ, ਚੁਕੰਦਰ ਦਾ, ਗਾਜਰ ਦਾ, ਰੈੱਡ ਗ੍ਰੇਪਸ ਦਾ, ਉਹ ਬੜੀਆਂ ਬੇਸਿਕ ਜਿਹੀਆਂ ਚੀਜ਼ਾਂ। ਜੀਰਾ, ਸੌਂਫ, ਅਜਵਾਇਨ ਜਿਹੜੀ ਹੈ ਉਹ ਮਿਰੇਕਲ ਹੈ। ਘਰ ਦੀਆਂ ਰਸੋਈ ਦੇ ਵਿੱਚ ਹੀ ਚੀਜ਼ਾਂ ਪਿਆ ਹਨਾ। ਕਿਤੇ ਪੇਟ ਦਰਦ ਹੋ ਰਹੀ ਹੈ ਕਿਸੇ ਨੂੰ, ਬਹੁਤ ਸਵੀਅਰ, ਕਿਸੇ ਨੂੰ ਇਹਦੇ ਗਾਲ ਬਲੈਡਰ ਸਟੋਨ ਦੀ ਬਹੁਤ ਪੇਨ ਹੋ ਰਹੀ ਹੈ, ਜੀਰਾ, ਸੌਂਫ, ਅਜਵਾਇਨ ਦਾ ਕਾੜਾ ਬਣਾ ਕੇ ਪੀ ਲਓ, ਦਰਦ ਠੀਕ ਹੋ ਜਾਂਦੀ ਹੈ। ਬਿਲਕੁਲ, ਭੱਜਣ ਦੀ ਲੋੜ ਹੀ ਨਹੀਂ ਪੈਂਦੀ, ਕੋਈ ਬਸਕੋਪੈਨ ਦੇ ਟੀਕੇ ਲਾਉਣ ਦੀ ਲੋੜ ਨਹੀਂ ਪੈਂਦੀ ਹਨਾ। ਕੋਈ ਕਿਡਨੀ ਸਟੋਨ ਦੀ ਪੇਨ ਹੋ ਰਹੀ ਹੈ, ਇਹ ਕਾੜਾ ਪੀ ਲਓ। ਕਿਸੇ ਨੂੰ ਐਸਿਡਿਟੀ ਹੋ ਰਹੀ ਹੈ, ਥੋੜਾ ਜਿਹਾ ਧਨੀਏ ਦਾ ਰਸ ਕੱਢ ਕੇ ਪੀ ਲਓ, ਐਸਿਡਿਟੀ ਜਲਨ ਠੀਕ ਹੋ ਜਾਏਗੀ। ਮਿੱਠਾ ਸੋਡਾ ਥੋੜਾ ਜਿਹਾ ਵਿੱਚ ਪਾ ਲਓ ਉਸੇ ਜੂਸ 'ਚ ਹਨਾ। ਤੋ ਪੇਠੇ ਦਾ ਰਸ ਪੀ ਲਓ, ਕਿਸੇ ਨੂੰ ਐਸਿਡਿਟੀ ਜਲਨ ਹੈ ਜੀ। ਤੇ ਬੜੀਆਂ ਬੇਸਿਕ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਆਯੁਰਵੇਦ ਦੇ ਵਿੱਚ ਬੜੇ ਆਸਾਨ ਢੰਗ ਨਾਲ ਲਿਖੀਆਂ ਹੋਈਆਂ ਨੇ। ਪਰ ਇਹ ਹੋ ਜਾਂਦਾ ਕਿ ਉਹ ਕਈ ਵੇਲੇ ਉਹ ਗੈਪ ਬਣਿਆ ਹੁੰਦਾ, ਜਾਂ ਲੋਕਾਂ ਨੂੰ ਇਹ ਹੈ ਕਿ ਉਹਨਾਂ ਨੂੰ ਲੱਗਦਾ ਇਹ ਤਾਂ ਦਾਦੀ ਨਾਨੀ ਦੇ ਨੁਸਖੇ ਨੇ, ਇਹ ਕਿਸੇ ਸਾਨੂੰ ਵੱਡੇ ਇੰਸਟੀਚਿਊਟ ਦੇ ਕਿਸੇ ਵੱਡੇ ਡਾਕਟਰ ਨੇ ਲੰਬੇ ਚੌੜੇ ਟੈਸਟ ਕਰਨ ਤੋਂ ਬਾਅਦ ਨਹੀਂ ਲਿਖੇ, ਔਰ ਉਹਨੂੰ ਸਾਨੂੰ ਕਿਸੇ ਕੈਮੀਕਲ ਫਾਰਮ 'ਚ ਨਹੀਂ ਦਿੱਤਾ, ਇਸ ਲਈ ਉਹ ਲੱਗਦੇ ਨੇ ਕਿ ਇਹ ਤਾਂ ਘਰੇਲੂ ਹੀ ਹੈ, ਇਹਦਾ ਕੁਛ ਨਹੀਂ ਹੋਣਾ। ਜਦਕਿ ਮੈਂ ਇਹਨਾਂ ਦੇ ਨਾਲ ਹੀ ਐਸੀਆਂ ਬਿਮਾਰੀਆਂ ਠੀਕ ਕਰ ਰਿਹਾ ਜਿਹੜੀਆਂ ਠੀਕ ਹੀ ਨਹੀਂ ਹੋ ਸਕਦੀਆਂ। ਡਾਕਟਰ ਸਾਹਿਬ, ਅਖੀਰ ਤੇ ਜਾਂਦੇ ਜਾਂਦੇ ਮੈਨੂੰ ਲੱਗਦਾ ਕਿ ਜਿਵੇਂ ਤੁਸੀਂ ਸ਼ੁਰੂਆਤ ਵਿੱਚ ਹੀ ਜ਼ਿਕਰ ਕੀਤਾ ਸੀ ਕਿ ਕੰਪਨੀ ਦਾ ਨਾਮ ਹੀ ਉਸ ਚੀਜ਼ ਤੋਂ ਰੱਖਿਆ ਕਿ ਪੂਰੀ ਦੁਨੀਆ ਦੇ ਵਿੱਚ ਤੁਸੀਂ ਘੁੰਮ ਰਹੇ ਹੋ, ਤਾਂ ਕਿਹੜੀ ਦੁਨੀਆ ਦੇ ਕਿਹੜੇ ਹਿੱਸੇ ਦੇ ਲੋਕ ਅਜਿਹੇ ਮਿਲੇ ਜਿਹੜੇ ਬਿਮਾਰ ਤਾਂ ਆਸਾਨੀ ਨਾਲ ਹੋ ਜਾਂਦੇ ਨੇ ਪਰ ਇਲਾਜ ਕਰਾਉਣ ਲਈ ਦਿੱਕਤ ਕਰਦੇ ਆ, ਉਹ ਤੋਂ ਬਾਅਦ ਸਮਾਂ ਲੈਂਦੇ ਥੋੜਾ ਠੀਕ ਹੋਣ ਨੂੰ? ਆਪਣੇ ਇੰਡੀਆ 'ਚ ਥੋੜਾ ਜਿਹੇ ਲੋਕੀ ਐਸੇ ਨੇ ਕਿ ਜਿਹੜੇ ਕਿ ਆਯੁਰਵੇਦ ਨੂੰ ਇੰਨਾ ਜ਼ਿਆਦਾ ਨਹੀਂ ਫੋਲੋ ਕਰਦੇ। ਬਾਹਰਲੇ ਜਿਹੜੇ ਕੰਟਰੀਜ਼ ਜਿੱਥੇ ਵੀ ਮੈਂ ਗਿਆ, ਉਹਨਾਂ ਨੇ ਮੇਰੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਆ। ਜੇ ਮੈਂ ਕਹਿਤਾ 3 ਮਹੀਨੇ ਆਹ ਕੰਮ ਕਰਨਾ, ਸ਼ੂਗਰ ਨਹੀਂ ਖਾਣੀ, 3 ਮਹੀਨੇ ਐਕਸਰਸਾਈਜ਼ ਕਰਨੀ, ਯੋਗਾ ਕਰਨਾ, 3 ਮਹੀਨੇ ਆਹ ਦਵਾਈ ਖਾਣੀ ਹੈ, ਐਗਜ਼ੈਕਟਲੀ 3 ਮਹੀਨੇ ਉਸੇ ਡੋਜ਼ 'ਚ ਉਹਨਾਂ ਨੇ ਦਵਾਈ ਖਾਣੀ ਹੈ ਜੀ। ਉਹਨਾਂ ਦੇ ਜਿਹੜੀਆਂ ਕੈਂਸਰ ਦੀਆਂ ਨਾੜਾਂ ਸੀ, ਗੱਠਾਂ ਸੀ, ਸਾਰਾ ਕੁਝ ਡਿਸਅਪੀਅਰ ਹੋ ਗਿਆ। ਮੈਂ ਖੁਦ ਹੈਰਾਨ ਹੁੰਦਾ ਸੀ, ਮੈਂ 20-25 ਸਾਲ ਪੁਰਾਣੀ ਗੱਲ ਕਰਦਾ, ਜਦੋਂ ਮੈਂ ਨਵਾਂ ਜਾਂਦਾ ਸੀ, ਤੇ ਇਹ ਗੋਰੇ ਜਿਹੜੇ ਨੇ ਕਿੱਦਾਂ ਫੋਲੋ ਕਰਦੇ ਨੇ ਇੱਕੋ ਹੀ, ਔਰ ਸਾਨੂੰ ਡਾਕਟਰ ਸਮਝਦੇ ਨੇ। ਆਪਣੇ ਇੰਡੀਆ 'ਚ ਸਾਨੂੰ ਡਾਕਟਰ ਹੀ ਨਹੀਂ ਸਮਝਦੇ, ਸਾਨੂੰ ਕਹਿੰਦੇ ਇਹ ਤਾਂ ਦੇਸੀ ਵੈਦ ਹੈ। ਉਹ ਸਾਨੂੰ ਪ੍ਰੋਪਰ 3 ਮਹੀਨੇ ਬਾਅਦ ਐਗਜ਼ੈਕਟ ਟਾਈਮ 'ਤੇ ਉਹਨਾਂ ਨੇ ਆਉਣਾ ਔਰ ਦਿਖਾਉਣਾ ਕਿ ਰਿਪੋਰਟਾਂ ਸਾਰੀਆਂ ਠੀਕ। ਸਾਡਾ ਕੌਨਫੀਡੈਂਸ ਹੋਰ ਵੱਧਦਾ ਗਿਆ। ਆਪਣੇ ਇੰਡੀਆ 'ਚ ਵੀ ਫਿਰ ਅਸੀਂ ਦਵਾਈਆਂ ਦਿੱਤੀਆਂ, ਤੇ ਪੇਸ਼ੈਂਟ ਜਿਹੜੇ ਇੱਥੇ ਫੋਲੋ ਕਰ ਲੈਂਦੇ ਨੇ ਉਹ ਠੀਕ ਹੋ ਜਾਂਦੇ ਨੇ। ਜਿਹੜੇ ਨਹੀਂ ਕਰਦੇ ਉਹ ਫਿਰ ਉਹਨਾਂ ਨੂੰ ਤਾਂ ਫਿਰ ਕਿੱਦਾਂ ਠੀਕ ਕਰਾਂਗੇ? ਬਿਲਕੁਲ, ਉਹ ਤਾਂ ਫਿਰ ਆਪਾਂ ਇਹੀ ਕਹਿ ਸਕਦੇ ਕਿ ਰੱਬ ਭਰੋਸੇ ਹੈ। ਬਿਲਕੁਲ, ਰੱਬ ਭਰੋਸੇ ਹੈ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਸਮਾਂ ਕੱਢ ਕੇ ਬੜੀ ਤਫਸੀਲ ਦੀ ਜਾਣਕਾਰੀ ਦਿੱਤੀ। ਅੱਜ ਤੁਹਾਨੂੰ ਅਸੀਂ ਲੀਵਰ ਦੇ ਬਾਰੇ ਜ਼ਿਆਦਾ ਸਵਾਲ ਕੀਤੇ, ਫਿਰ ਸਮਾਂ ਬਣਿਆ ਤਾਂ ਹੋਰ ਬਿਮਾਰੀਆਂ ਬਾਰੇ ਵੀ ਜ਼ਿਕਰ ਕਰਾਂਗੇ। ਬਹੁਤ ਧੰਨਵਾਦ ਤੁਹਾਡਾ ਜੀ। ਥੈਂਕ ਯੂ ਵੈਰੀ ਮਚ, ਬਹੁਤ ਬਹੁਤ ਸ਼ੁਕਰੀਆ। ਤਾਂ ਸਾਡੇ ਨਾਲ ਡਾਕਟਰ ਸਾਹਿਬ ਜੁੜੇ ਸੀਗੇ, ਬਹੁਤ ਸਾਰੀਆਂ ਗੱਲਾਂ ਸੀਗੀਆਂ,
ਪਰ ਅਸੀਂ ਅੱਜ ਕੋਸ਼ਿਸ਼ ਕੀਤੀ ਹੈ ਕਿ ਲੀਵਰ ਤੇ ਕੇਂਦਰਿਤ ਰਹੀਏ, ਤਾਂ ਕਿਉਂਕਿ ਸਭ ਤੋਂ ਵੱਡੀ ਚੀਜ਼ ਇਹੀ ਹੈ ਬਾਡੀ ਦੇ ਵਿੱਚ ਜਿਹੜਾ ਸਾਰੀ ਚੀਜ਼ਾਂ ਨਾਲ ਜੁੜਿਆ ਹੋਇਆ, ਇੰਟਰਕਨੈਕਟਡ ਹੈਗਾ। ਜੇ ਲੀਵਰ ਦਰੁਸਤ ਹੈਗਾ ਤਾਂ ਤੁਹਾਡੇ ਸਰੀਰ ਦੇ ਬਹੁਤ ਸਾਰੇ ਦੁੱਖ ਜਿਹੜੇ ਹੈਗੇ ਆ ਜਾਂ ਬਿਮਾਰੀਆਂ ਜਿਹੜੀਆਂ ਹੈਗੀਆਂ ਉਹਨਾਂ ਤੋਂ ਬਚਿਆ ਜਾ ਸਕਦਾ ਹੈਗਾ। ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਸਾਫ਼ ਤੌਰ 'ਤੇ ਇੱਕ ਬੜੀ ਅਹਿਮ ਚੀਜ਼ ਡਾਕਟਰ ਸਾਹਿਬ ਨੇ ਕਹੀ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਹੈਗੇ ਉਹ ਸਾਡੀਆਂ ਚੀਜ਼ਾਂ ਫੋਲੋ ਛੇਤੀ ਕਰ ਲੈਂਦੇ ਨੇ, ਉਹ ਛੇਤੀ ਮੰਨ ਲੈਂਦੇ ਨੇ ਤਾਂ ਛੇਤੀ ਠੀਕ ਹੋ ਜਾਂਦੇ ਨੇ। ਜੇ ਇਹੀ ਚੀਜ਼ਾਂ ਸਾਡੇ ਇੱਥੇ ਮੁਲਕ ਦੇ ਵਿੱਚ ਰਹਿੰਦੇ ਹੋਏ ਲੋਕ ਵੀ ਕਰ ਲੈਣ ਤਾਂ ਬਹੁਤ ਆਸਾਨੀ ਦੇ ਨਾਲ ਇਹਨਾਂ ਬਹੁਤ ਸਾਰੀਆਂ ਢੇਰ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਤੋਂ ਬਚਿਆ ਜਾ ਸਕਦਾ ਹੈਗਾ। ਫਿਲਹਾਲ ਇਸ ਇੰਟਰਵਿਊ ਦੇ ਵਿੱਚ ਬਹੁਤ ਸਾਰੀ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਇੱਥੇ ਤੋਂ ਅੱਗੇ ਲੈਣੀ ਹੈ। ਬਹੁਤ ਬਹੁਤ ਧੰਨਵਾਦ। लिवर, किडनी, लंग्स, स्किन, दिल, पेट, घुटने, सिर, पैर या बॉडी के किसी भी पार्ट से जुड़ी हो कोई भी समस्या अभी कॉल या व्हाट्सएप करें और घर बैठे समाधान पाएं 6209123456 पर। हाँ जी, अब सब बीमारियों का इलाज है बहुत आसान। आपकी सेहत से जुड़ी हर समस्या का समाधान मिल रहा है घर बैठे। अब आप दुनिया के किसी भी कोने से टॉप प्लैनेट आयुर्वेदा एक्सपर्ट से ऑनलाइन बात करें, परामर्श लें और दवा की भी करवाएं होम डिलीवरी। हेल्थ प्रॉब्लम्स कोई भी हो, सोल्यूशन सिर्फ एक, www.planetayurveda.com। पूरे प्लैनेट की सेहत का नंबर 1 साथी।